मेरी वो सिद्धू ना आखिरी मुलाकात सी उस दिन जो मैं मिलया उन्होंने कहते भी सानू नहीं पता सी कि सियासत चल रही है साडे पासपोर्ट तिना दे गुम कर दिते जाते हैं ये प्लैन चल रहा है मैं कहूँगा उसके इलाके के लोगों ने मेरे साथ नहीं दिता मेरे नाल लखा सधाणा भी सी असी अंदर नूं चले गए यार मेरे खुद के कपड़े भी फट गए सी उत्थे सीने नाल लत पत हो गए सी असी मैं कहा यार तेरे नाल तो मैं नाराज हाँ कहिंदे भाई जी गल की होगी मैं कहा यार तू दूजे दिन नंबर बदल लैना बंटी बैंस को बैठा से मैं जो तो फस्ट टाइम आया इंडिया दे विच ते मैं मोहाली दे विच घट्टो घट्ट दो घंटे मैं ते मेरा बेटा उन्होंने नाल बैठे रहे सी उहदे फादर ने एक गल कही भी जिहड़े सो कॉल्ड जिन्हें भी गैंगस्टर थानू फोन करनगे पैसे दिओ जी सानू तुसीं पैसे दोगे हर बंदा थानू डरना जीओगे तुसीं जिंदगी जो बब्बर खालसा दा नाल जुड़िया होया सीगा जिहड़ी हवा चली सी पंजाब हनेरी चली सी उस हनेरी दे विच इक पात्र बनिया उस तो अगे उन्हें किसी वो परसनल लाइफ से जो उत्ते कोई कमेंट नहीं किया जेडे फैन आ जे फैन आ उन्होंने बेनती करूँगा सत श्रीकाल जी मैं थोड़ा अपना सत्ती तुम वेख रहे हो चैनल सत्त रंग से चैनल सत्त रंग से मैं इन्ना वक्त वक्री वीडियोज़ देखते रहने हो तो स्वागत करता मैं प्रोग्राम गलों चो गल गलों चो गल असं वक्ो वक्रे टॉपिक्स से थोड़े ना गलबात करते रहने तो अज बहुत ही खास शख्सियत तो खास टॉपिक लैके थोड़े न असी रूबरू होए हैं अज का टॉपिक है कि सिद्धू मूसेवाला सिद्धू मूसेवाले बारे अज असी चर्चा करांगे उन्हां दी लाइफ बारे चर्चा करांगे ऐसी शख्सियत आ साडे नाल मौजूद रहे जो कि बहुत करीब तो सिद्धू मूसेवाला अते उन्हां दे परिवार दे नाल विचरी है सो स्वागत करदे आ पंजाबी फिल्म इंडस्ट्री दे विच मन्ने परमन्ने लाइन प्रोड्यूसर ते फिल्म एक्टर दर्शन औलख भाजी दा सति श्री अकाल भाजी सति श्री अकाल जी बहुत बहुत धन्यवाद तुहाडा चैनल दा तुहाडा तुसीं अज याद कीता दिलों स्वागत थोड़ा जी थैंक यू सो मच कि अज तुसीं साडे छोटे जे सद्दे दे उत्ते अज स्टूडियो दे विच टाइम कढ के आए जी सदा ही प्यार आ थोड़े नाल दिलों प्यार है ते होर परिवार सब ठीक ठाक है जी बहुत कृपा वाहिगुरू दी चढ़दी कला जी गल्लां चो गल दे विच इक सब्जेक्ट असी रखी दा ते उहदे उत्ते चर्चा करी दी है सो जिवें सिद्धू मूसेवाला बहुत वड्डा नाम पंजाबी म्यूजिक इंडस्ट्री दा ते अज साडे विचकार नहीं रहे तो उन्होंने थोड़ा तो उन्होंने परिवार के नाल बहुत सारा प्यार सेगा सो पहला तो मैं जाणूंगा कि सिद्धू मूसेवाले बारे जो ये खबर आई कि उन्होंने डैथ हो गई वह कदों पता लगी थोड़ा मैं बीनू ढिल्लों के फादर साहब के भोग तो मैं वापस आ के तो थोड़ी देर रैसट कर रहा सी बेटी ने एकदम टीवी कि ऑन किया है तो मेरे को उन्हें आके जो दसिया तो मैं यकीन नहीं हुआ दो मिनट मैं एकदम मैं लग्या भी कोई मैं सुपना देख रहा जब किसी ने गलत न्यूज़ देती पर जो मैं न्यूज़ देखी तो दिखाया जा रहा भी इस तरह गोलियां मारती तो मेरा जो अंदरों जी अंदर एक बंदा होंगे भी एकदम टुट जाता यार ये हो के गया ऐ लगे भी पूरी इंडस्ट्री का कान हो गया अच्छा एक अड्डा व्डा फनकार एक वधिया लिखण वाला एक वधिया गाउण वाला एक दी जोर नाल गाउण वाला 28 सालां दा नौजवान बिना किसी गल ते मारता अखां चों हंझू ते एक फोनां दा सिलसिला लोकां नूं पुछण लई भी ये सच्ची है ऐ मतलब महसूस हो रहा सी नहीं यार कोई गलत न्यूज़ ना चल रही होवे पर जदों देखिया कि पूरा संसार सोगमई हो गया सिद्धू तों ही मौत तो बाद लगे सी सुन हो गया सब पास सन्नाटा छा गया बहुत वड्डी ट्रैजडी सी ते इंडस्ट्री का कान हो गया साडा एक वधिया गायक साडे तो दूर चला गया गंदी सियासत दी भेट चढ़ गया एक अच्छा कलाकार बहुत वड्डा एक झटका सारी इंडस्ट्री नू पूरी दुनिया नू लग्या उन्होंने दुनिया के चाहण वाले मैं कहना कि कोई भी ऐसी कंट्री नहीं जिथे कि उन्होंने चाहण वाले ना हो जे आप सोशल मीडिया की गल कर लिए कि बहुत सारे गायकों हुण पता लगा कि वाकई सिद्धू मूसेवाला की चीज़ सी है ना कि दुनिया नू भी ईवन के गोरे भी काले भी हर एक बंदे दे दिल दे विच दर्द सी कि सिद्धू मूसेवाला हुण साडे विचकार नहीं रहे देखो हॉलीवुड दे एक्टरां ने उहदा ट्वीट कीता हॉलीवुड दे एक्टरां ने उहदे बारे थापी मार मार के उहदा रिएक्शन रो रो के ट्रिब्यूट कीता उहनूं इह कोई छोटियां गल्लां जी मतलब इस लैवल दा उह कलाकार बन चुक्या सी कई लोकां नूं तां बाद च पता लग्गिया जेडे क्योंकि ओदे विरोधी भी सीगे पर ओदे हक च रोए भी बाद च पोस्टां भी पाईआं यार सिद्धू असीं तेरे फैन नहीं जां तां मुड़ के आ जा ते जां याद आउणों हट जा इहो जिहा पोस्टां सोशल नैटवर्क ते शेयर होईआं मैं खुद हैरान आ संस्कार दे टाइम दे उत्ते मैं उत्थे यूथ नूं जिहड़ा यूथ बड़ा स्ट्रोंग हुंदा तहां मार के रोंदे देखिआ
ਇਹ ਬੜੀ ਵੱਡੀ ਗੱਲ ਸੀ। ਉਹਦੇ ਪ੍ਰਤੀ ਲੋਕਾਂ ਦਾ ਜਿਹੜਾ ਪਿਆਰ ਸੀਗਾ, ਵਾਕਈ ਵਾਕਈ ਉਹ ਵੱਡਾ ਕਲਾਕਾਰ ਸੀਗਾ, ਵੱਡੀ ਗੱਲ ਕਰਦਾ ਸੀ, ਇੱਕ ਦੇ ਜ਼ੋਰ 'ਤੇ ਲਿਖਦਾ ਸੀ, ਸੱਚ ਲਿਖਦਾ ਸੀ, ਕਿਸੇ ਦੇ ਗੋਡੇ ਲੱਗੇ ਭਾਵੇਂ ਲੱਗੇ ਗਿੱਟੇ, ਪਰ ਉਹ ਗੱਲ ਕਹਿੰਦਾ ਸੀ ਅਤੇ ਦਿਲੋਂ ਕਹਿੰਦਾ ਸੀ। ਅਤੇ ਭਾਅ ਜੀ, ਜਿਵੇਂ ਮੈਂ ਪਹਿਲਾਂ ਵੀ ਜ਼ਿਕਰ ਕਰਿਆ ਕਿ ਤੁਹਾਡਾ ਇੰਡਸਟਰੀ ਦੇ ਹੋਣ ਦੇ ਨਾਤੇ ਵੀ ਬਹੁਤ ਵੱਡਾ ਇੱਕ ਰਿਸ਼ਤਾ ਸੀਗਾ ਅਤੇ ਇੱਕ ਪਰਿਵਾਰਕ ਵੀ ਤੁਹਾਡੇ ਹੀ ਸਾਂਝ ਸੀਗੀ ਉਹਨਾਂ ਦੇ ਨਾਲ। ਸੋ ਪਹਿਲਾਂ ਤਾਂ ਕਿਉਂਕਿ ਪੋਸਟਾਂ ਦੇ ਵਿੱਚ ਅਸੀਂ ਤੁਹਾਡੀਆਂ ਅਕਸਰ ਵੀਡੀਓਜ਼ ਫੋਟੋਜ਼ ਦੇਖਦੇ ਰਹਿੰਦੇ ਹਾਂ ਸੋਸ਼ਲ ਮੀਡੀਆ ਉੱਤੇ, ਤਾਂ ਕਿ ਤੁਸੀਂ ਉਹਨਾਂ ਦੇ ਭੋਗ ਦੇ ਵੀ ਗਏ, ਉਸ ਤੋਂ ਬਾਅਦ ਜਦੋਂ ਸੰਸਕਾਰ ਹੋਇਆ ਸੀਗਾ ਉਸ ਟਾਈਮ ਵੀ ਤੁਸੀਂ ਉੱਥੇ ਮੌਜੂਦ ਸੀਗੇ। ਸੋ ਪਹਿਲਾਂ ਤਾਂ ਮੈਂ ਪੁੱਛਣਾ ਚਾਹੂੰਗਾ ਕਿ ਤੁਹਾਡੀ ਸਾਂਝ ਕਦੋਂ ਕੁ ਤੋਂ ਸੀ ਸਿੱਧੂ ਮੂਸੇਵਾਲੇ ਦੇ ਨਾਲ, ਜਦੋਂ ਸ਼ੁਭਦੀਪ ਸਿੰਘ ਸਿੱਧੂ ਸੀਗਾ ਜਾਂ ਸਿੱਧੂ ਮੂਸੇਵਾਲਾ ਬਣ ਗਿਆ ਸੀ? ਜਦੋਂ ਸ਼ੁਭਦੀਪ ਬਾਹਰ ਸੀ ਤਾਂ ਇਹਦੇ ਫਾਦਰ ਸਾਹਿਬ ਮੇਰੇ ਨਾਲ ਫੇਸਬੁੱਕ 'ਤੇ ਹੈਗੇ ਸੀਗੇ, ਅਤੇ ਮੈਂ ਉਹਨਾਂ ਦੇ ਨਾਲ, ਜਦੋਂ ਮੈਨੂੰ ਪਤਾ ਲੱਗਿਆ ਵੀ ਇਹ ਉਹਨਾਂ ਦੇ ਫਾਦਰ ਹੈ, ਫਿਰ ਮੈਂ ਉਹਨਾਂ ਦਾ ਨੰਬਰ ਲਿਆ ਮੈਸੇਜ ਬਾਕਸ 'ਚ ਜਾ ਕੇ, ਉਹਨਾਂ ਨਾਲ ਮੇਰੀ ਗੱਲਬਾਤ ਹੁੰਦੀ ਰਹੀ। ਜਦੋਂ ਫਸਟ ਟਾਈਮ ਆਇਆ ਉਹ ਇੰਡੀਆ ਦੇ ਵਿੱਚ, ਅਤੇ ਮੈਂ ਮੋਹਾਲੀ ਦੇ ਵਿੱਚ ਘੱਟੋ ਘੱਟ 2 ਘੰਟੇ ਮੈਂ ਅਤੇ ਮੇਰਾ ਬੇਟਾ ਉਹਨਾਂ ਦੇ ਨਾਲ ਬੈਠੇ ਰਿਹਾ ਸੀ, ਅਤੇ ਮੈਂ ਕੋਈ ਪ੍ਰਪੋਜ਼ਲ ਲੈ ਕੇ ਬੈਠਾ ਸੀ ਵੀ ਯਾਰ ਲੰਮਾ ਉੱਚਾ 16 ਮੁੰਡਾ ਆ ਪੰਜਾਬ ਦਾ, ਇੱਕ ਪੂਰੀ ਪੰਜਾਬੀ ਨਾਲ ਗੁੰਨੀ ਹੋਈ ਫਿਲਮ ਬਣਾਈ ਜਾਵੇ, ਵਧੀਆ ਕੱਦ ਕਾਠ ਮੁੰਡੇ ਦਾ ਬਹੁਤ ਵਧੀਆ, ਉਸ ਤਰ੍ਹਾਂ ਦੀ ਕੋਈ ਸੋਚ ਸੀ, ਜਿਵੇਂ ਬਾਈ ਗੁੱਗੂ ਹੋਣਾ ਦੀ ਪਰਸਨੈਲਿਟੀ ਉਸ ਤਰ੍ਹਾਂ ਦੀ ਕੋਈ ਫਿਲਮ ਦੀ ਸੋਚ ਲੈ ਕੇ ਗਿਆ ਸੀ। ਉਹ ਮੈਨੂੰ ਕਹਿਣ ਲੱਗਾ ਵੀ ਬਾਈ ਜੀ ਮੈਂ ਤੁਹਾਡਾ ਬਹੁਤ ਮਾਣ ਕਰਦਾ, ਮੈਂ ਛੋਟੇ ਹੁੰਦੇ ਤੋਂ ਤੁਹਾਨੂੰ ਦੇਖਦਾ ਆ ਤੁਹਾਡੀਆਂ ਫਿਲਮਾਂ, ਅਤੇ ਪਰ ਮੈਂ ਇਸ ਸਮੇਂ ਇਸ ਹਾਲਾਤਾਂ 'ਚ ਨਹੀਂ ਹੈਗਾ, ਅਜੇ ਤਾਂ ਮੇਰੀ ਗਾਇਕੀ ਵੀ ਪੂਰੀ ਪੌੜੀ ਨਹੀਂ ਚੜ੍ਹੀ, ਅਤੇ ਮੈਂ ਨਹੀਂ ਚਾਹੁੰਦਾ ਕਿ ਅਜੇ ਮੈਂ ਕੋਈ ਕੱਚਾ ਕੰਮ ਕਰਾਂ। ਹਾਂ ਕਰਾਂਗੇ, ਜ਼ਰੂਰ ਤੁਹਾਡੇ ਨਾਲ ਕੰਮ ਕਰਾਂਗੇ, ਮੈਨੂੰ ਜ਼ਰਾ ਫੋਰਮ 'ਚ ਆ ਲੈਣ ਦਿਓ ਵੀ ਟਾਈਮ ਲੱਗੂਗਾ ਥੋੜ੍ਹਾ ਜਿਹਾ। ਮੇਰਾ ਬੜਾ ਰਿਕਾਰਡ ਕੀਤਾ, ਪੈਰੀ ਹੱਥ ਲਾਉਂਦਾ ਸੀ ਜਦੋਂ ਵੀ ਮਿਲਦਾ ਸੀ, ਅਤੇ ਉਹਦੇ ਫਾਦਰ ਸਾਹਿਬ ਨਾਲ ਖੈਰ ਫੋਨ 'ਤੇ ਗੱਲ ਹੁੰਦੀ ਰਹੀ, ਜਦੋਂ ਵੀ ਹੁੰਦੀ ਸੀ ਉਹਨਾਂ ਨੇ ਵੀ ਬਹੁਤ ਰਿਕਾਰਡ ਦਿੱਤਾ, ਅਤੇ ਲਾਸਟ ਟਾਈਮ ਜਦੋਂ ਪਰਿਵਾਰ ਨੂੰ ਘਰ ਮਿਲੇ ਆ ਅਤੇ ਉਹਨਾਂ ਦਾ ਦੁੱਖ ਨਹੀਂ ਦੇਖਿਆ ਜਾਂਦਾ, ਅਜੇ ਵੀ ਮਨ 'ਚ ਜਦੋਂ ਉਹਨਾਂ ਦਾ ਵਿਚਾਰ ਆਉਂਦਾ ਐਂ ਲੱਗਦਾ ਯਾਰ ਉਹਨਾਂ ਦੇ ਪਰਿਵਾਰ ਦਾ ਕੀ ਕਸੂਰ ਸੀ, ਮਾਂ ਬਾਪ ਦਾ ਕੀ ਕਸੂਰ ਸੀ। ਮਾਰਨ ਵਾਲਿਆਂ ਨੂੰ ਵੀ ਮੇਰਾ ਕੁਸ਼ਚਨ ਹੈ, ਇੱਕ ਸਵਾਲ ਹੈ ਕਿ ਤੁਹਾਡੇ ਵੀ ਮਾਂ ਬਾਪ ਹੋਣਗੇ, ਤੁਸੀਂ ਤਾਂ ਬਾਗੀ ਹੋ ਚੁੱਕੇ ਹੋ, ਪਰ ਉਹਦਾ ਮਤਲਬ ਇਹ ਨਹੀਂ ਵੀ ਕਿਸੇ ਦੇ ਪੁੱਤ ਨੂੰ ਬਿਨਾਂ ਗੱਲ ਦੇ ਮਾਰ ਦਿਓ, ਜਿਹਨੇ ਵੀ ਮਾਰਿਆ ਇਹਦੇ ਪਿੱਛੇ ਕੌਣ ਆ, ਕਿਉਂ ਮਾਰਿਆ? ਬਿਲਕੁਲ, ਇਹ ਸਾਰੀਆਂ ਗੱਲਾਂ ਭਾਅ ਜੀ ਆਪਾਂ ਕਰਾਂਗੇ, ਇਹਨਾਂ ਗੱਲਾਂ ਬਾਰੇ ਜ਼ਿਕਰ ਵੀ ਕਰਾਂਗੇ ਆਪਾਂ। ਅਤੇ ਉਸ ਤੋਂ ਪਹਿਲਾਂ ਮੈਂ ਇਹ ਜਾਣਨਾ ਚਾਹੂੰਗਾ ਕਿ ਜਿਵੇਂ ਤੁਸੀਂ ਦੱਸਿਆ ਕਿ ਹੋਮਲੈਂਡ ਦੇ ਵਿੱਚ ਤੁਹਾਡੀ ਜਿਹੜੀ ਮੁਲਾਕਾਤ ਪਹਿਲੀ ਵਾਰ ਸਿੱਧੂ ਮੂਸੇਵਾਲੇ ਦੇ ਨਾਲ ਹੋਈ, ਜਦੋਂ ਉਹ ਸਟਾਰਡਮ ਦੀ ਪੌੜੀ ਚੜ੍ਹ ਰਹੇ ਸੀਗੇ, ਕੁਛ ਕੁ ਗਾਣੇ ਆਏ ਸੀਗੇ ਬਟ ਉਹ ਹਾਂ ਸਟਾਰ ਬਣ ਗਏ ਸੀਗੇ, ਹੈ ਨਾ, ਕਿਉਂਕਿ ਬਹੁਤ ਵੱਡਾ ਇੱਕ ਨਾਂ ਬਣ ਗਿਆ ਸੀਗਾ ਇੰਡਸਟਰੀ ਦੇ ਵਿੱਚ। ਆਉਂਦਿਆਂ ਹੀ ਉਹਨਾਂ ਨੇ ਐਂਟਰੀ ਪੈਂਦੇ ਸਾਰ ਹੀ ਇੱਕ ਅਲੱਗ ਜਗ੍ਹਾ ਬਣਾ ਲਈ ਸੀ ਆਪਣੀ ਇੰਡਸਟਰੀ ਦੇ ਵਿੱਚ, ਹੈ ਨਾ। ਸੋ ਉਸ ਮੁਲਾਕਾਤ ਦੇ ਦੌਰਾਨ ਕਿਵੇਂ ਦੀਆਂ ਗੱਲਾਂ ਹੋਈਆਂ ਅਤੇ ਓਬਜ਼ਰਵ ਕੀ ਕੀਤਾ ਕਿ ਸਿੱਧੂ ਮੂਸੇਵਾਲਾ ਅਸਲ ਦੇ ਵਿੱਚ ਹੈ ਕਿਹੋ ਜਿਹਾ ਇਨਸਾਨ? ਬੇਹਦ ਡਾਊਨ ਟੂ ਅਰਥ ਇਨਸਾਨ ਸੀ, ਜਿਹੜੀ ਆਪਾਂ ਜੇ ਅੱਜ ਆਪਣੇ ਕਲਾਕਾਰ ਭਾਈਚਾਰੇ 'ਚ ਗੱਲ ਕਰਦੇ ਹਾਂ ਅਤੇ ਕਈਆਂ ਦੀ ਧੌਣ 'ਚ ਕਿੱਲਾ ਆ ਜਾਂਦਾ, 2-4 ਫਿਲਮਾਂ ਹਿੱਟ ਤੋਂ ਬਾਅਦ ਜਾਂ ਕੈਸੇਟ ਤੋਂ ਬਾਅਦ ਇਹ ਲੱਗਦਾ ਵੀ ਇਹਨਾਂ ਨੇ ਪਤਾ ਨਹੀਂ ਕੀ ਕੰਮ ਕਰ ਲਿਆ, ਉਹਦੇ ਨਹੀਂ ਹੈਗਾ ਸੀ। ਉਹਦੇ ਅੰਦਰ ਇੱਕ ਇਨਸਾਨੀਅਤ ਬੜੀ ਵੱਡੀ ਸੀ, ਉਹ ਡਾਊਨ ਟੂ ਅਰਥ ਸੀਗਾ, ਮਿੱਟੀ ਨਾਲ ਜੁੜਿਆ ਬੰਦਾ ਸੀ, ਟਿੱਬਿਆਂ ਦਾ ਪੁੱਤ ਸੀ, ਸੱਚੀ ਟਿੱਬਿਆਂ ਦਾ ਪੁੱਤ ਸੀ, ਕਿਉਂਕਿ ਉਹਦੇ ਅੰਦਰ ਇੱਕ ਜਿਹੜਾ ਪਿਆਰ ਹੁੰਦਾ ਨਾ, ਇਨਸਾਨੀਅਤ ਜਾਗਦੀ ਹੁੰਦੀ ਹੈ ਕਿ ਸਾਡੇ ਵਰਗੇ ਲੋਕ ਜਿਵੇਂ ਹੁਣ ਤੱਕ ਪੂਰਾ ਜੀਵਨ ਕੱਢਿਆ, ਉਹ ਹੈਗਾ ਸੀ ਉਹਦੇ ਅੰਦਰ, ਜਿਵੇਂ ਕਹਿ ਲਓ ਵੀ ਰੂਹ ਦੀ ਖੁਰਾਕ ਸੀ ਉਹਦੇ ਅੰਦਰ, ਵੀ ਉਹਦੇ ਮਲਾਪੜਾ ਸੁਭਾਅ ਸੀ ਜਿਹੜਾ, ਉਹ ਬਹੁਤ ਵਧੀਆ ਗੱਲ ਸੀ। ਫਿਰ ਉਹ ਗੱਲ ਨੂੰ ਸੁਣਦਾ ਸੀ ਤੁਹਾਡੀ, ਪੇਸ਼ੈਂਸ ਸੀ ਉਹਦੇ ਅੰਦਰ, ਉਹ ਗੱਲ ਕਹਿਣ ਦਾ ਵੀ ਮਾਦਾ ਰੱਖਦਾ ਸੀ ਅਤੇ ਗੱਲ ਸੁਣਨ ਦਾ ਵੀ ਮਾਦਾ ਰੱਖਦਾ ਸੀ, ਉਹਦੇ ਵਿੱਚ ਪਲੱਸ ਪੁਆਇੰਟ ਸੀ। ਚਲਿਆ ਗਿਆ ਦੁਨੀਆ ਤੋਂ, ਅਮਰ ਹੋ ਗਿਆ ਉਹ, ਅੱਜ ਸਾਡੇ ਵਿੱਚ ਭਾਵੇਂ ਨਹੀਂ ਹੈਗਾ, ਪਰ ਉਹਦੇ ਗੀਤ ਸਦਾ ਗੂੰਜਣਗੇ ਆਉਣ ਵਾਲੇ ਲੰਬੇ ਸਮੇਂ ਤੱਕ ਸੀ। ਇੱਕ ਵੱਖਰੀ ਮਿਸਾਲ ਕਾਇਮ ਕਰ ਗਏ ਕਿ ਜੱਗ ਦੇ ਉੱਤੇ, ਜੇ ਆਪਾਂ ਕਹੀਏ ਬਹੁਤ ਸਾਰੀ ਜਿਹੜੀ ਨਵੀਂ ਪੀੜ੍ਹੀ ਦੇ ਗਾਇਕ ਨੇ ਉਹਨਾਂ ਦੇ ਵਾਸਤੇ ਵੀ, ਜਿਹੜਾ ਆਉਣੇ ਵੀ ਚਾਹੁੰਦੇ ਨੇ ਇਸ ਇੰਡਸਟਰੀ ਦੇ ਵਿੱਚ, ਉਹਨਾਂ ਵਾਸਤੇ ਕੋਈ ਮਿਸਾਲ ਬਣ ਗਏ ਕਿ ਹਾਂ ਕੀ ਰੁਤਬਾ ਉਹਨਾਂ ਨੇ ਖੱਟਿਆ? ਸਭ ਤੋਂ ਵੱਡਾ ਹੀ ਮਿਸਾਲ ਤਾਂ ਇਹ ਪੈਦਾ ਕਰ ਗਿਆ, ਆਪਣੇ ਹੱਥੀ ਆਪਣਾ ਆਪੇ ਹੀ ਕਾਰ ਸਵਾਰੀ, ਉਹਨੇ ਖੁਦ ਗਾਇਆ, ਖੁਦ ਯੂਟਿਊਬ 'ਤੇ ਗਾਣਾ ਪਾਇਆ, ਉਹਨੂੰ ਹਿੱਟ ਕੀਤਾ, ਕਿਸੇ TV ਚੈਨਲ ਵਾਲੇ ਕੋਲ, ਕਿਸੇ ਯੂਟਿਊਬ ਵਾਲੇ ਕੋਲ ਉਹਨੇ ਜਾ ਕੇ ਤਰਲੇ ਨਹੀਂ ਕੀਤੇ ਵੀ ਮੈਂ ਇਹਦੇ ਪੈਸੇ ਲਾਊਂਗਾ ਮੈਂ ਤਾਂ ਚੱਲੂੰਗਾ। ਉਹਨੇ ਯੂਥ ਨੂੰ ਪ੍ਰੇਰਿਤ ਕੀਤਾ ਵੀ ਆਪਣੇ ਟਰੈਕਟਰ ਲਓ, ਆਪਣੇ ਖੇਤਾਂ 'ਚ ਆਪ ਕੰਮ ਕਰੋ। ਪਿੰਡ ਦੇ ਵਿੱਚ ਬੈਠਾ, ਚੰਡੀਗੜ੍ਹ ਨਹੀਂ ਆ ਕੇ ਕੋਠੀ ਲਈ ਉਹਨੇ, ਆਪਣੇ ਉੱਥੇ ਕੋਠੀ ਬਣਾਈ, ਉੱਥੇ ਬੈਠਾ ਉਹ ਆਪਣੇ ਹੱਥਾਂ ਨਾਲ ਕੰਮ ਕਰਕੇ ਯੂਥ ਨੂੰ ਕੰਮ ਕਰਨ ਲਾਇਆ ਪੰਜਾਬ ਦੇ। ਇਹ ਉਹਦੇ 'ਚ ਜਿਹੜੀ ਗੱਲ ਸੀ ਜੀ, ਇਹ ਸਭ ਤੋਂ ਵੱਡੀ ਸੀ, ਜਿਹੜਾ ਹੁਣ ਤੱਕ ਕਿਸੇ ਵੀ ਲੀਡਰ ਨੇ, ਕਿਸੇ ਸਿੰਗਰ ਨੇ, ਕਿਸੇ ਵੀ ਪੋਲੀਟੀਕਲ ਬੰਦੇ ਨੇ, ਕਿਸੇ ਸੋਸ਼ਲ ਵਰਕਰ ਨੇ ਜਿਹੜਾ ਸੁਨੇਹਾ ਨਹੀਂ ਦਿੱਤਾ ਸੀ, ਉਹ ਪੰਜਾਬ ਦੇ ਵਿੱਚ ਉਹ ਸੁਨੇਹਾ ਦੇ ਗਿਆ। ਗੁਰੂ ਨਾਨਕ ਦੇਵ ਜੀ ਦਾ ਫਲਸਫਾ ਹੈ
अपने हाथी अपना आपे ही घास सवारीए भी असी जे खेती कर रहे हैं चाहे कोई होर काम करते हैं सानू आप करना पड़ता। वो बड़ा वड्डा सुनेहा दे के गया जिहड़ा यूथ दे नाल जुड़िया सी। उन्होंने ट्रैक्टर ले ले सी सिद्धू मूसेवाले दी वड्डी वड्डी फोटो ला लिया सी। वो खेतों काम करते खुश सी अपने जो भी रोटी कमा रहे सी। ये बड़ा वड्डा प्लस पॉइंट जी। बहुत सारी यूथ उन्होंने देख के बहुत कुछ सीखती सी। तो भाई हुण आपां गलबात करदे तुसीं सारे दौर देखे जदों चमकीला जी की डैथ हुई है ना, तो तुसीं पंजाबी म्यूजिक इंडस्ट्री और फिल्म इंडस्ट्री के नाल बहुत चिरां तों जुड़े हुए हो। तुहाडियां फिल्मां छोटे हुंदे तों देखते रहे हैं, तुहाडे फैन असल दे विच असीं भी। तो उस तों बाद तुसीं बहुत सारा काम फादर साहब नाल भी किया है ना। तो जे अज दा दौर हर उदों दौर दे विच गल ना लगा लीए है ना, क्योंकि बहुत घट उम्र से जो चमकीला जी की भी डैथ हुई है ना, तो उन्होंने उपर भी गोलियां मार के ही उन्हों का परिवार किया गया सी, उन्हों की इदा ही डैथ हुई सी। तो हालांकि सिचुएशनस वक्रिया वक्रिया सगिया, सो माहौल जोड़ा फैन फॉलोइंग की गल कह लीए, क्योंकि चमकीला जी का जिक्र अज भी जी यूथ नवी भी हैगी है उन्होंने भी नाम पता है कि हाँ चमकीला कोई गायक से। बहुत सारे गायक ऐसे आते हैं आ कि लिमिटेड टाइम तक उन्होंने पीरियड रहा, पर बहुत घट ऐसे होंगे ने जोड़े हमेशा याद रेंगे ने। मैं समझता भी जोड़े लोग होंगे ना ये फरिश्ते होंगे आ, गल जो आप चमकीले की करिए चाहे सिद्धू मूसेवाले की करिए, बड़े घट समय से ऐसा इतिहास लिख जाते हैं जोड़ा लम्बा समा लोग याद रखते हैं। मैं याद 88 मार्च के चमकीले मारिया गया सीगा, तो वह बड़ा मदभागा दिन सीगा। उदों साढ़े को सोशल नैटवर्क नहीं सीगा, पर उसके बावजूद भी लोगों के बहुत ज़्यादा रोस सीगा, क्योंकि एक कलाकार जिहड़ा हुंदा लोगों का हुंदा, कलाकार एंटरटेनमेंट करता सही मायने च। आपां जो असी उदास हुंने जी कुछ पल हुंने खुश हुंने असी गीत सुन के वह गीतां नाल जुड़ जाने, फिल्म देखते कोई फिल्म नाल जुड़ जाने। इस तरह सिद्धू मूसेवाला भी एंटरटेन कर रहा सी, वह वीर रस दे विच कर रहा सी, वह कुड़ियां दे गीत नहीं गाँदा सी, वह साढ़े यूथ नूं जिहड़ा पूरा एक्टिव कर रहा सी, जिउणा सिखा रहा सी। इस करके उहदे भोग दे उत्ते लै लो, उहदे संस्कार दे उत्ते लै लो, मेरा ख्याल नहीं भी जिन्ने कु लोग पहुँच सकते सी उस तों वध ही पहुँचे होणे, वह उहदी कमाई सीगी। वह गीतां दे विच जिक्र कर गया अपनी मौत का, समय का, गड्डी दे बोनट दे गोलियां वज्जण का, यह सारा कुछ कितने ना कितने देवते लोग ही करते हैं, जां जिहड़े फरिश्ते होंदे जिन्हां नूं पता हुंदा सी घट जाउणा। बहुत सारिया ऐसिया गल्लां ने जिहड़ियां सिद्धू मूसेवाले ने अखीरले टाइम दे विच गातियां, हालांकि गाने बहुत सारे रिलीज़ हो गए जी, बहुत सारे रिलीज़ होने वाले अगे पे ने। उन्होंने फादर साहब ने भोग के दौरान दस्या भी सीगा जो उन्होंने स्पीच दी सी कि बहुत सारे गाने हैं कि मैं अपने बेटे नूं जदों तक मैं है उदों तक उन्हें जिंदा रखने की पूरी कोशिश करूंगा, है ना। बड़ा वड्डा हौसला है जी, बहुत वड्डा वल्लों स्टेज ते गल कहनी। अपने आप दे विच वी ऐ लगदा सी सिद्धू तो उपर इहदे फादर ने जी, जदों इह गल कर रहे सी मैं उत्थे सी स्टेज दे सामने बैठा सी जी, ते मैनूं ऐ लग रहा सी वी प्यो ते माँ बहुत वड्डे महान लोग ने, एक अपने बच्चे बारे स्पीच देनी उहदी भोग दे उत्ते बहुत वड्डा जिगरा चाहीदा जी जी। जिवें बहुत सारे गाने, मैं उही गल कि कल ही एक गाना SYL उन्हां दा रिलीज़ होया, तो आंदे वैसे सिद्धू मूसेवाला जदों तो इस इंडस्ट्री दे विच आए उस तो बाद उन्हां दा नाम चर्चा दे विच रहा, भावें उन्हां दे गाने नूं लैके ला रही है कि गाना बहुत ज़्यादा रिकॉर्ड तोड़ गया, उस तो बाद गाने दे विच किसी ना किसी नूं रिप्लाई ऐसा देता कि उहदे करके उह गाना कॉन्ट्रोवर्सी च फस गया, जां किसी लाइव शो दे दौरान उन्होंने कोई ना कोई ऐसी स्टेटमेंट देती जिहड़ी फिर उन्होंने पंगे च फसा गई किसी ना किसी। सो ये चलता रहा उन्हां दे नाल। कंट्रोवर्सी तो वह कारण यह भी क्योंकि वह गीत जिन्हें भी लिखता सच के नेड़े लिखता सी, वो सच कहने तो पिछे नहीं हटता सी। जिवें तुसीं SYL का जिक्र किया, वह गाना रिलीज़ होया, मेरा ख्याल वह गाना पंजाब नूं दुबारा जिउंदा कर गया। साडा जिहड़ा यूथ सीगा जिन्हों बहुत सारी गल्लां नहीं पता सी, बहुते यूथ नूं तां SYL का मतलब नहीं पता सीगा, ते कल मेरा बेटा भी पुछ रहा था, मैं दस्सिया भी SYL का कहिंदा मतलब की है, मैं कहा सतलुज यमुना लिंक, एक नहर सी जिहड़ी साढ़े धक्के नाल इंदिरा गांधी के टाइम के उत्ते कढ़न दी योजना बनाई गई सी पंजाब नूं बंजर करन वास्ते, दो दरिया सतलुज ते यमुना, उहदे विच्चों इह नहर निकलनी सी जिहदा सारा पानी हरियाणे हुंदे होए दिल्ली तक जाना सी, ते साडा पंजाब बंजर हो जाना सी। उहदे विच जिहड़ा गाने दे जिक्र करदा बलविंदर जटाणे होणा दा, उह साढ़े उस समय दे मैं तां कहिंदा सूरबीर है, जो उस समय उह मैनूं पता है कतल करना जां इह काम करना चंगी गल नहीं हैगी, इंसानियत नूं मारना चंगी गल नहीं है,
ਪਰ ਜਦੋਂ ਮਜਬੂਰ ਕਰ ਦਿੰਦੀਆਂ ਸਰਕਾਰਾਂ ਹਥਿਆਰ ਚੱਕਣ 'ਤੇ ਅਤੇ ਉਦੋਂ ਇਹੋ ਜਿਹਾ ਜੇ ਕੁਛ ਕੀਤਾ ਨਾ ਹੁੰਦਾ ਤਾਂ ਸ਼ਾਇਦ ਅੱਜ ਇਸ ਵੇਲ ਬਣੀ ਹੁੰਦੀ ਅਤੇ ਗੰਦੀ ਸਿਆਸਤ ਦੀ ਭੇਟ ਪੰਜਾਬ ਚੜ੍ਹ ਗਿਆ ਹੁੰਦਾ। ਉਹ ਮੁੰਡੇ ਸਿੱਧੂ ਮੂਸੇਵਾਲੇ ਦੇ ਦਿਮਾਗ 'ਚ ਗੀਤ ਕਿਸ ਤਰ੍ਹਾਂ ਪਣਪਿਆ ਅਤੇ ਉਹਨੇ ਉਹਦਾ ਇੱਕ ਇੱਕ ਪਹਿਰਾ ਜਿਹਨੇ ਕੱਲ੍ਹ ਪੰਜਾਬ ਦੁਬਾਰਾ ਜਿਉਂਦਾ ਕਰ ਦਿੱਤਾ, ਜਿਹੜੇ ਸਿੱਧੂ ਮੂਸੇਵਾਲੇ ਦੇ ਨੇੜੇ ਤੇੜੇ ਵੀ ਨਹੀਂ ਸੁਣਦੇ ਵੀ ਨਹੀਂ ਸੀ ਉਹਨਾਂ ਨੇ ਵੀ ਕੱਲ੍ਹ ਉਹਦੀਆਂ ਪੋਸਟਾਂ ਸ਼ੇਅਰ ਕੀਤੀਆਂ। ਮੇਰਾ ਖਿਆਲ 12 ਘੰਟਿਆਂ ਦੇ ਵਿੱਚ 1,30,000,000 ਲੋਕਾਂ ਨੇ ਉਹ ਗਾਣਾ ਦੇਖਿਆ ਲੀਕ ਹੋਣ ਦੇ ਬਾਵਜੂਦ। ਇਹ ਕਿੱਡੀ ਵੱਡੀ ਗੱਲ ਹੈ, ਮਤਲਬ ਤੁਸੀਂ ਕਿਤੇ ਨਾ ਕਿਤੇ ਭਾਜੀ ਵੈਸੇ ਇਹ ਗੱਲ ਤੋਂ ਬਾਅਦ ਸਿੱਧੂ ਮੂਸੇਵਾਲੇ ਨੂੰ ਜਿਵੇਂ ਤੁਸੀਂ ਪਹਿਲਾਂ ਵੀ ਜ਼ਿਕਰ ਕਰਿਆ ਸੀਗਾ, ਇੱਕ ਬੰਦੇ ਨੇ ਪੋਸਟ ਪਾਈ ਸੀਗੀ ਕਿ ਮੈਂ ਫੈਨ ਨਹੀਂ ਹੈਗਾ ਪਰ ਫਿਰ ਵੀ ਤੂੰ ਮੇਰੇ ਜ਼ਹਿਨ 'ਚੋਂ ਨਹੀਂ ਜਾ ਰਿਹਾ ਹੈ ਨਾ ਗੱਲ, ਅਤੇ ਮੈਂ ਵੀ ਆਪਣੇ ਆਪ ਨੂੰ ਇਹੀ ਗੱਲ ਕਹੂੰਗਾ ਕਿ ਮੈਂ ਫੈਨ ਨਹੀਂ ਸੀਗਾ, ਬਟ ਹਾਂ ਕੁਛ ਗਾਣਿਆਂ ਕਰਕੇ ਆਪਾਂ ਜ਼ਰੂਰ ਅਟੈਚਡ ਸੀਗੇ ਕਿ ਕੁਛ ਗਾਣੇ ਵਾਕਈ ਸਿੱਧੂ ਮੂਸੇਵਾਲੇ ਦੇ ਬਹੁਤ ਕਾਇਮ ਹੁੰਦੇ ਸੀਗੇ, ਜਿਹੜੇ એનર્ਜੀ ਭਰਦੇ ਸੀ, ਤਕਰੀਬਨ ਗਾਣਿਆਂ ਦੇ ਵਿੱਚ ਉਹਨਾਂ ਦੇ એનર્ਜੀ ਬਹੁਤ ਹੁੰਦੀ ਸੀਗੀ, ਇਹ ਗੱਲ ਮੰਨਣ ਵਾਲੀ ਹੈ। ਅਤੇ ਇਹ ਕੁਝ ਗਾਣੇ ਜਿਵੇਂ 295 ਰਿਹਾ ਅਤੇ SYL, ਇਹਨਾਂ ਨੂੰ ਦੇਖ ਕੇ ਲੱਗਦਾ ਕਿ ਵਾਕਈ ਉਹ ਬੰਦਾ ਹਿਸਟਰੀ ਵੀ ਕਿਤੇ ਨਾ ਕਿਤੇ ਪੜ੍ਹਦਾ ਸੀ, ਨੌਲੇਜ ਰੱਖਦਾ ਸੀ ਉਹਨਾਂ ਚੀਜ਼ਾਂ ਦੀ, ਬਹੁਤ ਵੱਡੀ ਨੌਲੇਜ ਸੀ। ਉਹਦਾ ਗੀਤ ਸੀਗਾ ਮੇਰੀ ਮਾਂ ਮੇਰਾ ਰੱਬ ਜਿਹਦੀ ਕੁੱਖੋਂ ਹੋਇਆ ਪੈਦਾ, ਕਿੱਡੀ ਵੱਡੀ ਲੈ ਸੀ, ਅਸੀਂ ਰੱਬ ਨਹੀਂ ਦੇਖਿਆ ਕਿਸੇ ਨੇ। ਇਹ ਗੱਲ ਗੀਤ ਦੇ ਵਿੱਚੋਂ ਦਰਸਾ ਗਿਆ, ਲੋਕਾਂ ਨੂੰ ਦੱਸ ਗਿਆ ਵੀ ਮੇਰੀ ਮਾਂ ਹੀ ਮੇਰਾ ਹੀ ਰੱਬ ਹੈ ਜਿਹਨੇ ਮੈਨੂੰ ਇੱਥੋਂ ਤੱਕ ਪਹੁੰਚਾਇਆ। ਫਿਰ ਕਨੇਡਾ ਜਾਣ ਤੋਂ ਬਾਅਦ ਉਹ ਬੰਦਾ ਵਾਪਸ ਪਿੰਡ 'ਚ ਆਉਂਦਾ, ਪਿੰਡ ਦੇ ਲੋਕਾਂ ਨਾਲ ਜੁੜਦਾ, 1-5 ਏਕੜ ਜ਼ਮੀਨ ਲੈਂਦਾ, ਉਹਦੀ ਸੋਚ ਹੈ ਵੀ ਮੈਂ ਇੱਥੇ ਹਸਪਤਾਲ ਕੋਈ ਹੋਰ ਗਰਾਊਂਡ ਬਣਾਵਾਂਗਾ, ਪਲੇ ਗਰਾਊਂਡ ਬਣਾਵਾਂਗਾ, ਲੋਕਾਂ ਦੀ ਸਹੂਲਤਾਂ ਲਈ ਕੁਛ ਕਰੂੰਗਾ, ਸਿਆਸਤ 'ਚ ਆਉਂਦਾ। ਇਹ ਸਾਰੀਆਂ ਗੱਲਾਂ ਕਿਤੇ ਨਾ ਕਿਤੇ ਉਹਦੇ ਦਿਮਾਗ 'ਚ ਸੀਗੀਆਂ। ਉਹ ਸੋਚ ਬੜੀ ਵੱਡੀ ਰੱਖਦਾ ਸੀ, ਸੋਚ ਨੂੰ ਉਹਦੇ ਫੁੱਲ ਮਾਂ ਬਾਪ ਵੀ ਚੜ੍ਹਾ ਰਹੇ ਸੀ, ਚੰਗੀ ਸੋਚ ਲੈ ਕੇ ਚੱਲਿਆ ਸੀ। ਉਹ ਕਦੀ ਕੁੜੀਆਂ ਬਾਰੇ ਜਾਂ ਹੋਰ ਵਰਗ ਬਾਰੇ ਗੰਦੇ ਗਾਣੇ ਨਹੀਂ ਲਿਖਦਾ ਸੀ। ਜਿਹੜੇ ਗਾਣੇ ਜਦੋਂ ਵੀ ਉਹਦਾ ਕੋਈ ਗਾਣਾ ਆਉਂਦਾ ਸੀ ਉਹ ਕਿਸੇ ਗੱਲ 'ਤੇ ਹੁੰਦਾ ਸੀ। ਜਿਹੜਾ 295 ਦਾ ਤੁਸੀਂ ਜ਼ਿਕਰ ਕੀਤਾ, 295 ਗਾਣੇ ਨੇ ਪੂਰੀ ਦੁਨੀਆ ਹਿਲਾ ਕੇ ਰੱਖਤੀ, ਚਾਹੇ ਪਾਕਿਸਤਾਨ ਹੋਵੇ, ਚਾਹੇ ਕੈਨੇਡਾ, ਆਸਟ੍ਰੇਲੀਆ, ਅਮਰੀਕਾ, ਬਿਲਬੋਰਡ ਤੱਕ ਉਹ ਆਉਣਾ ਮੈਨੇ ਰੱਖਦਾ, ਕਿਉਂਕਿ ਉਹਦੀ ਸ਼ਬਦਾਵਲੀ ਮੈਨੇ ਰੱਖਦੀ ਹੈ ਵੀ ਉਹਦੀ ਸੋਚ ਕੀ ਸੀ। ਤੁਸੀਂ ਕੋਈ ਵੀ ਉਹਦਾ ਗਾਣਾ ਚੁੱਕੋ, ਤੁਹਾਨੂੰ ਉਹਦੇ 'ਚ ਕੋਈ ਐਸੀ ਗੱਲ ਮਿਲੂਗੀ ਜਿਹੜੀ ਤੁਹਾਨੂੰ ਸੋਚਣ 'ਤੇ ਮਜਬੂਰ ਕਰੂ। ਮੈਂ ਨਾ ਥੋੜ੍ਹੇ ਦਿਨ ਪਹਿਲਾਂ ਇੱਕ ਪੋਸਟ ਦੇਖ ਰਿਹਾ ਸੀ ਜਦੋਂ ਬਿਲਬੋਰਡ 'ਤੇ ਗਾਣਾ ਮਤਲਬ ਕਿ ਚੱਲ ਰਿਹਾ ਸੀਗਾ, ਹੁਣ ਵੀ ਸਟਿਲ ਮਤਲਬ ਕਿ ਚੱਲ ਰਿਹਾ, ਅਤੇ ਡੱਚ ਦੇ ਵਿੱਚ ਹਾਕੀ ਟੀਮ ਜਿਹੜੀ ਸੀਗੀ ਉਹਨਾਂ ਨੇ ਸਟੇਡੀਅਮ ਦੇ ਵਿੱਚ ਗਾਣਾ ਲਗਾਇਆ ਹੋਇਆ 295, ਅਤੇ ਉਹ ਟ੍ਰਿਬਿਊਟ ਦੇ ਰਹੇ ਸੀ ਸਿੱਧੂ ਮੂਸੇਵਾਲੇ ਨੂੰ। ਦੇਖੋ ਤੁਸੀਂ ਇੱਕ ਤੋਂ ਇੱਕ ਮਤਲਬ ਚਾਈਨਾ ਵਰਗੇ ਕੰਟਰੀ ਦੇ ਵਿੱਚ ਤੁਸੀਂ ਆਏ, ਉਹਨਾਂ ਦੇ ਜਿੰਨੇ ਵੀ ਟਿਕਟੋਕ ਦੇ ਉੱਤੇ ਲੋਕਾਂ ਨੇ ਬਣਾਇਆ, ਮਤਲਬ ਸੋਚ ਤੋਂ ਬਾਹਰ ਹੋ ਗਿਆ ਸੀ ਵੀ ਇਹ ਸਿੰਗਰ ਕਿੱਥੋਂ ਤੱਕ ਪਹੁੰਚਿਆ ਸੀ। ਪਾਕਿਸਤਾਨ ਦੇ ਵਿੱਚ ਲੋਕਾਂ ਨੇ 3-4 ਦਿਨ ਐਡਾ ਵੱਡਾ ਸੋਗ ਮਨਾਇਆ, ਪਾਕਿਸਤਾਨ ਦੇ ਲੋਕ ਇੰਨੇ ਜ਼ਿਆਦਾ ਡਿਸਹਾਰਟਡ ਹੋ ਗਏ ਸੀ ਕਿਉਂਕਿ ਉੱਥੇ ਸਭ ਤੋਂ ਵੱਧ ਇਹਨੂੰ ਸੁਣਿਆ ਜਾਂਦਾ ਸੀ, ਕਿਉਂਕਿ ਉਹ ਜੁੜਿਆ ਹੋਇਆ ਸੀ ਮਿੱਟੀ ਨਾਲ, ਖੇਤਾਂ ਦੀਆਂ ਤਸਵੀਰਾਂ ਪਾਉਂਦਾ ਸੀ, ਕੰਮ ਕਰਦੇ ਦੇ ਟਰੈਕਟਰ ਵਾਹੁੰਦੇ ਦੇ ਤਸਵੀਰਾਂ ਪਾਉਂਦਾ ਸੀ, ਉਹ ਲੋਕਾਂ ਨੂੰ ਬਹੁਤ ਚੰਗਾ ਲੱਗਦਾ ਸੀ। ਫਿਰ ਗੱਲ ਪੰਜਾਬੀ ਮਾਂ ਬੋਲੀ ਦੀ ਕਰਦਾ ਸੀ, ਉਹਨੇ ਵਾਲ ਜਿਹੜੇ ਸਭ ਤੋਂ ਵੱਡੀ ਗੱਲ ਉਹਨੇ ਦੇਖੋ, ਉਹਦੀ ਦਾਦੀ ਨੇ ਉਹਦੇ ਵਾਲ ਰਖਵਾਏ ਸੀ, ਉਹਨੇ ਵਾਲਾਂ ਨੂੰ ਕੈਂਚੀ ਨਹੀਂ ਲਾਈ। ਮੈਂ ਕਹਿ ਦੂੰਗਾ ਵੀ ਜੇ ਉਹਨੂੰ ਅਸੀਂ ਪੱਗ ਦਾ ਰੁਤਬਾ ਦੇਣਾ ਹੋਵੇ ਤਾਂ ਸਿੱਧੂ ਮੂਸੇਵਾਲੇ ਨੇ ਸਾਡੀ ਪੱਗ ਜਿਹੜੀ ਹੈ ਸਿੱਕੀ ਹੈ ਉਹ ਪੂਰੀ ਦੁਨੀਆ 'ਚ ਪਹੁੰਚਾਈ। ਉਹਨੇ ਕਦੇ ਤੁਸੀਂ ਉਹਦੇ ਗੀਤ ਦੇਖੇ ਹੋਣਗੇ, ਕਦੇ ਉਹਨੇ ਕੈਪ ਪਾ ਕੇ ਜਾਂ ਪਰਨਾ ਮੰਨ ਕੇ ਕੋਈ ਗੀਤ ਨਹੀਂ ਗਾਇਆ, ਉਹਨੇ ਪੱਗ ਨੂੰ ਤਰਜੀਹ ਦਿੱਤੀ, ਵਾਲ ਨਹੀਂ ਕਟਵਾਏ ਉਹਨੇ ਕਦੇ ਵੀ। ਇਹਦੇ ਲਈ ਮੈਂ ਉਹਦਾ ਸਭ ਤੋਂ ਵੱਡਾ ਫੈਨ ਹਾਂ। ਅਸੀਂ ਕਈ ਵਾਰੀ ਸੋਚਦੇ ਹਾਂ ਕਲਾਕਾਰ ਹੋਣ ਦੇ ਨਾਤੇ ਕਈ ਵਾਰ ਨਹੀਂ ਰੱਖੇ ਜਾਂਦੇ ਵਾਲ ਵਗੈਰਾ, ਪਰ ਉਹਦੇ ਵਿੱਚ ਬੜਾ ਵੱਡਾ ਪਲੱਸ ਪੁਆਇੰਟ ਸੀ। ਇਹਦੇ ਲਈ ਉਹਨੂੰ ਸਿਜਦਾ ਕਰਦਾ, ਭਾਵੇਂ ਦੁਨੀਆਂ 'ਚ ਨਹੀਂ ਰਿਹਾ ਪਰ ਸਾਡੀ ਸਿੱਖੀ ਨੂੰ ਕਾਇਮ ਕਰ ਜੀ। ਅਤੇ ਭਾਅ ਜੀ ਹੁਣ ਮੈਂ ਨਾ SYL ਗਾਣੇ ਦੇ ਵਿੱਚੋਂ ਹੀ ਜ਼ਿਕਰ ਜਿਵੇਂ ਤੁਸੀਂ ਵੀ ਕਰਿਆ ਸੀਗਾ ਕਿ ਬਲਵਿੰਦਰ ਸਿੰਘ ਜਟਾਣਾ ਦਾ ਜ਼ਿਕਰ ਜਿਹੜਾ ਇਹਨਾਂ ਨੇ ਕੀਤਾ ਹੈ ਨਾ, ਅਤੇ ਉਹਨਾਂ ਬਾਰੇ ਥੋੜ੍ਹਾ ਜਿਹਾ ਪੁੱਛਣਾ ਚਾਹੂੰਗਾ ਕਿਉਂਕਿ ਬਹੁਤ ਸਾਰੀ ਯੂਥ ਜਿਹੜੀ ਹੈਗੀ ਉਹ ਦੇਖਦੀ ਹੋਊਗੀ, ਉਹ ਸਰਚ ਵੀ ਕਰ ਰਹੀ ਹੈ, ਹਾਲਾਂਕਿ ਜਦੋਂ ਤੋਂ ਗਾਣੇ ਦੇ ਵਿੱਚ ਜ਼ਿਕਰ ਹੋਇਆ ਉਹਨਾਂ ਦਾ ਉਸ ਤੋਂ ਬਾਅਦ ਬਹੁਤ ਸਾਰੀ ਯੂਥ ਨੇ ਸਰਚ ਕਰਨਾ ਸ਼ੁਰੂ ਕੀਤਾ ਕਿ ਕੌਣ ਸੀ ਬਲਵਿੰਦਰ ਸਿੰਘ ਜਟਾਣਾ, ਕੀ ਹੋਇਆ ਸੀ ਉਹ ਪੂਰਾ ਇੰਸੀਡੈਂਟ। ਸੋ ਮੈਂ ਚਾਹੁੰਦਾ ਕਿ ਥੋੜ੍ਹਾ ਜਿਹਾ, ਕਿਉਂਕਿ ਤੁਸੀਂ ਜਦੋਂ ਆਪਾਂ ਗੱਲਾਂ ਬਾਤਾਂ ਕਰ ਰਹੇ ਤੁਸੀਂ ਦੱਸ ਰਹੇ ਸੀ ਕਿ ਤੁਹਾਡਾ ਬਰਥ ਈਅਰ ਵੀ ਜਿਹੜਾ ਹੈਗਾ ਉਹ ਤਕਰੀਬਨ ਸੇਮ ਹੀ ਹੈ, ਹੈ ਨਾ? ਸੋ ਏਜ ਗਰੁੱਪ ਜਿਹੜਾ ਹੈਗਾ ਸੇਮ ਹੈ, ਅਤੇ ਜਦੋਂ ਉਹਨਾਂ ਦੀ ਡੈਥ ਹੋਈ ਜਦੋਂ ਉਦੋਂ ਉਹਨਾਂ ਦੀ 24-25 ਸਾਲ ਦੀ ਉਮਰ ਸੀਗੀ, ਹੈ ਨਾ? ਅਤੇ ਉਸ ਟਾਈਮ ਤੁਹਾਡੀ ਵੀ 19 ਦੇ ਆਸ ਪਾਸ ਉਮਰ, ਅਤੇ ਤੁਹਾਨੂੰ ਪੂਰਾ ਪਤਾ ਹੋਊਗਾ ਕਿ ਕੀ ਸੀਗਾ ਅਸਲ 'ਚ ਮੁੱਦਾ ਔਰ ਕਿਵੇਂ ਉਹਨਾਂ ਦੀ ਡੈਥ ਹੋਈ ਸੀਗੀ।
ਮਾਰਿਆ ਸੀਗਾ ਉਹਨਾਂ ਨੂੰ। ਬਲਵਿੰਦਰ ਸਿੰਘ ਜਟਾਣਾ ਨੇ ਜਿਹੜਾ ਸਭ ਤੋਂ ਵੱਡਾ ਕੰਮ ਕੀਤਾ ਸੀ ਉਹ ਬੱਬਰ ਖਾਲਸਾ ਦਾ ਨਾਲ ਜੁੜਿਆ ਹੋਇਆ ਸੀਗਾ, ਖੜਕੂ ਸੀ ਅਤੇ ਜਿਹੜੀ ਹਵਾ ਚੱਲੀ ਸੀ ਪੰਜਾਬ 'ਚ, ਹਨੇਰੀ ਚੱਲੀ ਸੀ, ਉਸ ਹਨੇਰੀ ਦੇ ਵਿੱਚ ਇੱਕ ਪਾਤਰ ਬਣਿਆ, ਉਹਦੇ ਅੰਦਰ ਇੱਕ ਪੰਜਾਬ ਪ੍ਰਤੀ ਰੋਸ ਜਾਗਿਆ। ਉਹਨੂੰ ਇਹ ਪਤਾ ਸੀ ਵੀ ਜੇ ਐਸ ਵਾਈ ਐਲ ਨਹਿਰ ਬਣ ਜਾਂਦੀ ਹੈ ਤਾਂ ਅਸੀਂ ਬਰਬਾਦ ਹੋ ਜਾਂਗੇ। ਖੈਰ ਉਹਨੇ ਜੋ ਕੰਮ ਕੀਤਾ ਉਹ ਹੈ ਤਾਂ ਮੱਧਭਾਗਾ ਸੀ, ਇਨਸਾਨੀਅਤ ਦਾ ਕਤਲ ਅਸੀਂ ਮਾੜਾ ਸਮਝਦੇ, ਪਰ ਉਸ ਸਮੇਂ ਦੇ ਵਿੱਚ ਉਹਨੇ ਸੈਕਟਰ 26 ਚੰਡੀਗੜ੍ਹ ਦੇ ਵਿੱਚ ਆ ਕੇ ਸਕੂਟਰ 'ਤੇ ਆ ਕੇ ਸਲੈਂਸਰ ਲਾ ਕੇ ਗੰਨਾ ਦੇ ਅਤੇ ਆ ਕੇ ਉੱਥੇ ਚੀਫ ਇੰਜੀਨੀਅਰ ਮਿਸਟਰ ਸੀਕਰੀ ਸੀਗੇ ਅਤੇ ਮੇਰਾ ਖਿਆਲ ਸੁਪਰਡੈਂਟਿੰਗ ਇੰਜੀਨੀਅਰ ਕੋਈ ਮਿਸਟਰ ਔਲਖ ਹੀ ਸੀਗੇ, ਉਹ ਦੋ ਬੰਦਿਆਂ ਨੂੰ ਆ ਕੇ ਬਾਰ ਕੇ ਉਹ ਬੜੇ ਆਰਾਮ ਨਾਲ ਉੱਥੋਂ ਚਲੇ ਗਏ ਸੀ ਅਤੇ ਉਹ ਤੋਂ ਬਾਅਦ ਫਿਰ ਇੱਕ ਮੁਕਾਬਲੇ ਦੇ ਵਿੱਚ ਉਹਨਾਂ ਨੂੰ ਮਾਰ ਦਿੱਤਾ ਗਿਆ ਅਤੇ ਕੁਛ ਲੋਕ ਜਿਹੜੇ ਉੱਥੇ ਮਜ਼ਦੂਰ ਸੀਗੇ ਉਹਨਾਂ ਨੂੰ ਵੀ ਉਹਨਾਂ ਨੇ ਮਾਰਿਆ ਨਹਿਰ ਦੇ ਉੱਤੇ ਜੇ ਕੰਮ ਕਰ ਰਹੇ ਸੀ, ਕਿਉਂਕਿ ਉਸ ਸਮੇਂ ਮਾਹੌਲ ਪੈਦਾ ਕੀਤਾ ਗਿਆ, ਡਰ ਪੈਦਾ ਕੀਤਾ ਗਿਆ ਵੀ ਜੇ ਤੁਸੀਂ ਨਹਿਰ ਬਣਾਓਗੇ ਤਾਂ ਅਸੀਂ ਕੰਮ ਕਰਾਂਗੇ। ਉਹ ਡਰ ਕਰਕੇ ਨਹਿਰ ਨਹੀਂ ਬਣੀ, ਜਿਹਦਾ ਜ਼ਿਕਰ ਸਿੱਧੂ ਮੂਸੇਵਾਲੇ ਨੇ ਲਾਸਟ ਪਹਿਰੇ ਦੇ ਵਿੱਚ ਕੀਤਾ ਹੋਰ ਜੰਮਣਗੇ ਤੇ ਕਹਿ ਸਕਦੇ ਕਿ ਉਸ ਬਦੌਲਤ ਹੀ ਅੱਜ ਤੱਕ ਜਿਹੜਾ ਹੈਗਾ ਪੰਜਾਬ ਐਸ ਵਾਈ ਐਲ ਦਾ ਜਿਹੜਾ ਬਚੀ ਹੋਈ ਹੈ, ਕਿਉਂਕਿ ਇਹ ਸਿਆਸਤ ਸਿਰਫ ਵੋਟਾਂ ਦੀ ਸਿਆਸਤ ਸੀ ਐਸ ਵਾਈ ਐਲ ਨਹਿਰ। ਮੈਂ ਤਾਂ ਹੁਣ ਤੱਕ ਇਹ ਸਮਝਦਾ ਜਦੋਂ ਵੀ ਵੋਟਾਂ ਪੈਣੀਆਂ ਹੁੰਦੀਆਂ ਸੀ ਉਦੋਂ ਐਸ ਵਾਈ ਐਲ ਨਹਿਰ ਦਾ ਮੁੱਦਾ ਚੁੱਕ ਲਿਆ ਜਾਂਦਾ ਸੀ। ਹੁਣ ਵੀ ਕਿਸੇ ਹਰਿਆਣੇ ਦੇ ਕਿਸੇ ਮੰਤਰੀ ਨੇ ਕਿਸੇ ਪੋਲੀਟੀਸ਼ੀਅਨ ਨੇ ਮੇਰਾ ਖਿਆਲ ਬੋਲਿਆ ਸੀ ਵੀ 25 ਵਾਲੀ ਜਦੋਂ ਸਰਕਾਰ ਬਣੂਗੀ ਤਾਂ ਹਰਿਆਣੇ 'ਚ ਅਸੀਂ ਸਾਰਾ ਪਾਣੀ ਐਸ ਵਾਈ ਐਲ ਦਾ ਨਹਿਰ ਦਾ ਲੈ ਕੇ ਆਵਾਂਗੇ। ਮੇਰੇ ਕੋਲ ਗਾਣੇ ਦੇ ਸਟਾਰਟ ਦੇ ਵਿੱਚ ਵੀ ਮੂਸੇਵਾਲੇ ਦੇ ਵਿੱਚ ਪਾਇਆ ਗਿਆ, ਤੇ ਮੈਂ ਮੰਤਰੀ ਦਾ ਨਾਂ ਤਾਂ ਭੁੱਲ ਗਿਆ, ਤੇ ਉਹ ਚੀਜ਼ਾਂ ਕਿਤੇ ਨਾ ਕਿਤੇ ਸਿੱਧੂ ਦੇ ਅੰਦਰ ਘਰ ਕਰ ਗਈਆਂ ਸੀਗੀਆਂ ਜਿਹਦੇ ਕਰਕੇ ਉਹਨੇ ਉਹ ਗੀਤ ਲਿਖਿਆ। ਬਹੁਤ ਸਾਰੇ ਗਾਣੇ ਭਾਅ ਜੀ, ਬਹੁਤ ਸਾਰੀਆਂ ਗੱਲਾਂ ਐਸੀਆਂ ਜਿਹੜੀਆਂ ਸ਼ਾਇਦ ਅਗਲੇ ਉਹਨਾਂ ਦੇ ਗਾਣੇ ਦੇ ਵਿੱਚ ਦੇਖਣ ਨੂੰ ਸੁਣਨ ਨੂੰ ਮਿਲਣਗੀਆਂ, ਹੈ ਨਾ, ਕਿ ਜਿਹੜੇ ਬਹੁਤ ਸਾਰੀਆਂ ਐਸੀਆਂ ਗੱਲਾਂ ਜਿਹੜੀਆਂ ਅੱਜ ਦੀ ਯੂਥ ਨੂੰ ਨਹੀਂ ਪਤਾ ਹੈਗੀਆਂ, ਹੈ ਨਾ। ਅਤੇ ਹੁਣ ਭਾਅ ਜੀ ਆਪਾਂ ਗੱਲ ਕਰਦੇ ਹਾਂ ਇਸ ਬਾਰੇ ਕਿ ਜਦੋਂ ਉਹਨਾਂ ਦੀ ਡੈਥ ਹੋਈ ਅਤੇ ਸੰਸਕਾਰ ਦੇ ਉੱਤੇ ਵੀ ਮੌਜੂਦ ਸੀਗੇ ਅਤੇ ਪਰਿਵਾਰ ਨੂੰ ਵੀ ਮਿਲੇ, ਉਸ ਤੋਂ ਬਾਅਦ ਜਦੋਂ ਭੋਗ ਪਿਆ ਉਸ ਟਾਈਮ ਵੀ ਤੁਸੀਂ ਉੱਥੇ ਪਹੁੰਚੇ ਸੀਗੇ, ਹੈ ਨਾ। ਸੋ ਉਹਨਾਂ ਟਾਈਮਾਂ ਦੀਆਂ ਗੱਲਾਂ ਕਰਾਂਗੇ ਕਿ ਜਦੋਂ ਪਰਿਵਾਰ ਦੇ ਨਾਲ ਉਸ ਟਾਈਮ, ਕਿਉਂਕਿ ਮਾਹੌਲ ਆਪਾਂ ਸਾਰੇ ਜਾਣਦੇ ਹਾਂ, ਸਾਰਿਆਂ ਨੇ ਸੋਸ਼ਲ ਮੀਡੀਆ ਉੱਪਰ ਦੇਖਿਆ ਕਿ ਕੀ ਮਾਹੌਲ ਸੀਗਾ, ਕਿੰਨੀ ਕੁ ਦੁਨੀਆ ਇੰਨੀ ਰੋ ਰਹੀ ਸੀ। ਖੈਰ ਮਾਂ ਪਿਓ ਦਾ ਦੁੱਖ ਕਦੇ ਵੀ ਪੂਰਾ ਨਹੀਂ ਹੋ ਸਕਦਾ, ਕਦੇ ਵੀ ਘਾਟਾ ਉਹਨਾਂ ਵਾਸਤੇ ਪੂਰਾ ਨਹੀਂ ਹੋ ਸਕਦਾ। ਸੋ ਉਸ ਟਾਈਮ ਦਾ ਕੀ ਦਿਲ ਦਿਮਾਗ 'ਚ ਚੱਲ ਰਿਹਾ ਸੀਗਾ, ਥੋੜ੍ਹੇ ਜਿਹੇ ਉਹ ਪਲ ਸ਼ੇਅਰ ਕਰੋ। ਉਸ ਸਮੇਂ ਤਾਂ ਐਂ ਕਹਿ ਲਓ ਵੀ ਐਂ ਲੱਗਦਾ ਸੀ ਸਰੀਰ ਜਿਹੜਾ ਬਿਲਕੁਲ ਉਹ ਹੋ ਗਿਆ, ਨਿਹੱਥਾ ਹੋ ਚੁੱਕਾ ਹੈ ਯਾਰ, ਵੀ ਇਹ ਹੋਇਆ ਕੀ ਹੈ, ਬਾਪ ਕਿਉਂ ਭਾਣਾ ਵਰਤਿਆ। ਪਰ ਜਦੋਂ ਮੈਂ ਉਹਨਾਂ ਦੀ ਮਾਤਾ ਜੀ ਨੂੰ ਉਹਦੀ ਬਾਲ ਗੁੰਦ ਦੇ ਦੇਖਿਆ ਅਤੇ ਮੈਂ ਉਹ ਦੇਖ ਨਹੀਂ ਸਕਿਆ। ਫਾਦਰ ਸਾਹਿਬ ਜਦੋਂ ਉਹਦੇ ਸਿਹਰਾ ਲਾ ਰਹੇ ਸੀ ਅਤੇ ਮੈਂ, ਮੇਰੇ ਨਾਲ ਲੱਖਾ ਸਧਾਣਾ ਵੀ ਸੀ, ਅਸੀਂ ਅੰਦਰ ਨੂੰ ਚਲੇ ਗਏ ਯਾਰ, ਮਤਲਬ ਅੱਖਾਂ ਭਰ ਆਈਆਂ ਅਤੇ ਭੁੱਬਾਂ ਨਿਕਲਣ ਵਾਲਾ ਮਾਹੌਲ ਹੋ ਗਿਆ ਸੀ, ਉੱਥੇ ਸਾਰੇ ਲੋਕ ਰੋ ਰਹੇ ਸੀ। ਅਤੇ ਉਸ ਤੋਂ ਬਾਅਦ ਅਸੀਂ ਜਦੋਂ ਬੋਡੀ ਲੈ ਕੇ ਚੱਲੇ ਹਾਂ ਅਤੇ ਮੇਰਾ ਖਿਆਲ ਵੀ ਜਸਵਿੰਦਰ ਬਰਾੜ ਮੈਡਮ ਨਾਲ ਸੀ। ਇਕੱਠ ਦੀ ਆਪਾਂ ਗੱਲ ਕਰੀਏ ਤਾਂ ਇਕੱਠ ਤਾਂ ਮੇਰਾ ਖਿਆਲ ਗਿਣਤੀ ਤੋਂ ਬਾਹਰ ਸੀਗਾ, ਮੇਰੇ ਖੁਦ ਦੇ ਕੱਪੜੇ ਵੀ ਫਟ ਗਏ ਸੀ ਉੱਥੇ, ਪਸੀਨੇ ਨਾਲ ਲੱਥਪੱਥ ਹੋ ਗਏ ਸੀ ਅਸੀਂ ਟਰਾਲੀ 'ਤੇ ਜਦੋਂ ਲੈ ਕੇ ਗਏ। ਪਰ ਮਨ ਦੇ ਵਿੱਚ ਇੱਕੋ ਗੱਲ ਚੱਲ ਰਹੀ ਸੀ ਯਾਰ, ਇਸ ਬੱਚੇ ਦਾ ਕਸੂਰ ਕੀ ਸੀ, ਕਿਉਂਕਿ ਮਾਂ ਬਾਪ ਦਾ ਇਕੱਲਾ ਇਕੱਲਾ ਪੁੱਤ। ਜਦੋਂ ਹਵੇਲੀ ਦੇਖੀ ਜਿਹੜੀ ਉਹਨੇ ਬੜੀ ਮਿਹਨਤ ਨਾਲ ਬਣਾਈ ਸੀ, ਅਜੇ 20 ਦਿਨ ਪਹਿਲਾਂ ਹੀ ਉਹਦੇ ਸ਼ਿਫਟ ਕੀਤਾ ਸੀ, ਵੀ ਉਸ ਬੱਚੇ ਦੇ ਇੱਕ ਸੁਪਨਾ ਵੱਡੇ ਆਪਣੇ 'ਚ ਵੱਡੇ ਹੋਣਾ ਵੀ ਇਸ ਮੁਲਕ ਦੇ ਵਿੱਚ ਗੁਨਾਹ ਹੋ ਗਿਆ। ਤੁਸੀਂ ਮਿਹਨਤ ਨਾਲ ਅੱਗੇ ਨਹੀਂ ਆ ਸਕਦੇ, ਸਾਡੇ ਬੱਚੇ ਕੱਲ੍ਹ ਨੂੰ ਕਿੱਥੇ ਜਾਣਗੇ। ਜਿਵੇਂ ਕਿ ਉਹਨਾਂ ਦੇ ਮਾਂ ਪਿਓ ਨੇ ਵੀ ਇੱਕ ਗੱਲ ਕਹੀ ਕਿ ਕਦੇ ਵੀ ਕੋਈ ਮਾਂ ਪਿਓ ਆਪਣੇ ਬੱਚੇ ਨੂੰ ਮਤਲਬ ਕਿ ਮਸ਼ਹੂਰ ਨਾ ਹੋਣ ਦਿਓ, ਹੈ ਨਾ, ਕਿ ਉਹਦੀ ਮਸ਼ਹੂਰੀ ਹੀ ਉਹਨੂੰ ਲੈ ਕੇ ਬਹਿ ਗਈ। ਉੱਥੇ ਇੱਕ ਲਾਈਨ ਵੀ ਲਿਖੀ ਸੀ ਵੀ ਮਾਂ ਨੇ ਪੁੱਤ ਗਵਾ ਲਿਆ, ਗੰਦੀ ਸਿਆਸਤ ਨੇ ਮੇਰਾ ਪੰਜਾਬ ਖਾ ਲਿਆ। ਵੀ ਇੱਕ ਮਾਂ ਦਾ ਬਾਪ ਦਾ ਕਸੂਰ ਕੀ ਆ ਯਾਰ, ਉਹਨਾਂ ਦੇ ਬੱਚੇ ਦਾ ਕੀ ਕਸੂਰ ਆ। ਉਹਦੇ ਫਾਦਰ ਨੇ ਇੱਕ ਗੱਲ ਕਹੀ ਵੀ ਸਰਕਾਰਾਂ ਨੇ ਮੇਰਾ ਮੁੰਡਾ ਮਾਰਤਾ, ਪਰ ਮੇਰੇ ਬੱਚੇ ਦਾ ਕਸੂਰ ਦੱਸੋ, ਇਹਨੂੰ ਮਾਰਨ ਦਾ ਕਾਰਨ ਦੱਸੋ, ਕਿਉਂ ਮਾਰਿਆ ਗਿਆ। ਉਹ ਜਿਹੜੇ ਸਮਾਂ ਸੀ ਉਹ ਬੜਾ ਔਖਾ ਲੱਗ ਰਿਹਾ ਸੀ। ਫਿਰ ਉਹਨਾਂ ਦੇ ਮਾਤਾ ਜੀ ਨੇ ਜ਼ਿਕਰ ਵੀ ਕੀਤਾ, ਕਹਿੰਦੇ ਵੀ ਸਾਨੂੰ ਨਹੀਂ ਪਤਾ ਸੀ ਕੀ ਸਿਆਸਤ ਚੱਲ ਰਹੀ ਹੈ, ਸਾਡੇ ਪਾਸਪੋਰਟ ਤਿੰਨਾਂ ਦੇ ਗੁੰਮ ਕਰ ਦਿੱਤੇ ਜਾਂਦੇ ਆ ਪਾਸਪੋਰਟ। ਤੁਸੀਂ ਹਾਂ ਇਹ ਗੱਲ ਜ਼ਿਕਰ ਜਦੋਂ ਆਪਾਂ ਇੰਟਰਵਿਊ ਸ਼ੁਰੂ ਕਰਨ ਤੋਂ ਪਹਿਲਾਂ ਮਤਲਬ ਕਿ ਗੱਲ ਚੱਲ ਰਹੀ ਸੀਗੀ, ਮੈਂ ਉਹ ਪਲ ਪੁੱਛਣਾ ਸੀਗਾ ਕਿ ਤੁਸੀਂ ਦੱਸਦੇ ਸੀਗੇ ਕਿ ਕੋਈ ਉਹਨਾਂ ਦੇ ਪਰਿਵਾਰ ਦੇ ਵਿੱਚ ਐਸੀ ਗੱਲ ਪਹਿਲਾਂ ਤੋਂ ਕੁਛ ਚੀਜ਼ਾਂ ਇਸ ਤਰ੍ਹਾਂ ਦੀਆਂ ਹੋਣ ਲੱਗ ਗਈਆਂ ਸੀਗੀਆਂ, ਜਿਨ੍ਹਾਂ ਦਾ ਜ਼ਿਕਰ ਉਹਨਾਂ ਨੇ ਕਰਿਆ ਸੀਗਾ ਕਿ ਜਿਵੇਂ ਆਪਾਂ ਕਹਿ ਦਿੰਦੇ ਹਾਂ ਕਿ ਅਜੀਬੋ ਗਰੀਬ ਜਿਹੀਆਂ ਗੱਲਾਂ ਜਿਹੜੀਆਂ ਹੁੰਦੀਆਂ ਨਾ। ਦੇਖੋ ਪਾਸਪੋਰਟ ਗੁੰਮ ਕਰਨ ਦਾ ਮਤਲਬ ਇਹ ਸੀ ਵੀ ਪਰਿਵਾਰ ਕੈਨੇਡਾ ਨਾ ਚਲਿਆ ਜਾਵੇ, ਇਹ ਪਲੈਨ ਚੱਲ ਰਿਹਾ ਸੀ ਕਿਤੇ ਨਾ ਕਿਤੇ ਸਾਰਾ, ਇਹਦੇ ਪਿੱਛੇ ਕੌਣ ਆ। ਮੈਂ ਲੋਕਾਂ ਨੂੰ ਬੇਨਤੀ ਕਰੂੰਗਾ
भी उहदे फैनस नूं बेनती करूँगा, जिहड़े पंजाब नाल जुड़े लोग आ जिहड़े चाहुंदे आ भी साडे यूथ इस तरह ना मरे, उहनां नूं बेनती करूँगा भी आपां जस्टिस वास्ते इकट्ठे होईए। कलाकार भाईचारे नूं बेनती करूँगा भी सिद्धू मूसेवाले दा जस्टिस लैणा जरूरी है। ਜਿਵੇਂ ਤੁਸੀਂ ਇਕੱਲੇ ਇਕੱਲੇ ਹੋਏ ਫਿਰਦੇ, ਇੱਕ ਤੇ ਇੱਕ 11 ਹੁੰਦੇ, ਕੱਲ੍ਹ ਨੂੰ ਤੁਹਾਨੂੰ ਥਰੈਟਾਂ ਆਉਣਗੀਆਂ। ਜਿਹੜੇ ਸੋ ਕਾਲ ਜਿੰਨੇ ਵੀ ਗੈਂਗਸਟਰ ਆ ਤੁਹਾਨੂੰ ਫੋਨ ਕਰਨਗੇ, ਪੈਸੇ ਦਿਓ ਜੀ ਸਾਨੂੰ। ਤੁਸੀਂ ਪੈਸੇ ਦਿਓਗੇ ਹਰ ਬੰਦਾ, ਤੁਹਾਨੂੰ ਡਰਨਾ ਜੀਓਗੇ ਤੁਸੀਂ ਜ਼ਿੰਦਗੀ। ਜੇ ਤੁਸੀਂ ਅੱਜ ਇਕੱਠੇ ਨਹੀਂ ਹੋਵੋਗੇ ਤਾਂ ਫਿਰ ਕਦੇ ਨਹੀਂ ਹੋਵੋਗੇ, ਫਿਰ ਇਕੱਲੇ ਇਕੱਲੇ ਹੋ ਤਾਂ ਇਕੱਲੇ ਹੀ ਰਹਿ ਜਾਓਗੇ ਤੁਸੀਂ। ਸਿੱਧੂ ਮੂਸੇਵਾਲੇ ਦੇ ਆਓ ਹੱਕ ਚਾਹਾਂ ਦਾ ਨਾਮ ਨਾਰਾ ਮਾਰੀਏ, ਇਕੱਠੇ ਹੋ ਕੇ ਉਹਦੇ ਲਈ ਜਸਟਿਸ ਮੰਗੀਏ। ਅਤੇ ਤੁਸੀਂ ਦੱਸਦੇ ਸੀਗੇ ਕਿ ਜਦੋਂ ਸੰਸਕਾਰ ਤੋਂ ਬਾਅਦ ਕਾਫੀ ਟਾਈਮ ਬੈਠੇ ਤੁਸੀਂ ਉਹਨਾਂ ਦੇ ਮਾਂ ਪਿਓ ਦੇ ਨਾਲ ਜਾ ਕੇ ਗੱਲਬਾਤ ਕੀਤੀ, ਸੋ ਕਿੱਦਾਂ ਦੀਆਂ ਉਹਨਾਂ ਦੇ ਦਿਲ ਦੀਆਂ ਗੱਲਾਂ ਜੋ ਉਹਨਾਂ ਨੇ ਸ਼ੇਅਰ ਕਰੀਆਂ? ਬਹੁਤ ਸਾਰੀਆਂ ਬੰਦਾ ਸ਼ੇਅਰ ਵੀ ਕਰ ਸਕਦਾ, ਬਹੁਤ ਸਾਰੀਆਂ ਐਸੀਆਂ ਵੀ ਹੁੰਦੀਆਂ ਜਿਹੜੀਆਂ ਆਪਾਂ ਨੂੰ ਹਾਈਡ ਵੀ ਕਰਨੀਆਂ ਪੈਂਦੀਆਂ ਨੇ। ਮੈਂ ਜੋ ਮਹਿਸੂਸ ਕੀਤਾ, ਉਹ ਵਿਚਾਰੇ ਨਾਲ ਟੁੱਟ ਚੁੱਕੇ ਸੀ, ਬੰਦਾ ਟੁੱਟ ਜਾਂਦਾ ਕਿਉਂਕਿ ਇਕੱਲਾ ਇਕੱਲਾ ਬੱਚਾ। ਉਹ ਕਹਿੰਦੇ ਸੀ ਮੇਰੇ ਕੋਲ ਟਰੈਕਟਰ ਲੈ ਜਾਓ, ਮੇਰੀ ਹਵੇਲੀ ਲੈ ਜਾਓ, ਸਭ ਕੁਛ ਲੈ ਲਓ, ਮੇਰਾ ਪੁੱਤ ਮੋੜ ਦਿਓ। ਇਹ ਗੱਲਾਂ ਸੁਣ ਕੇ ਮਨ ਟੁੱਟ ਰਿਹਾ ਸੀਗਾ, ਕਿਤੇ ਨਾ ਕਿਤੇ ਲੱਗ ਰਿਹਾ ਸੀ ਯਾਰ ਵੀ ਇੱਥੇ ਇਸ ਟਾਈਮ ਤਾਂ ਲੋਕ ਆਉਣਗੇ, ਅਫਸੋਸ ਕਰਕੇ ਚਲੇ ਜਾਣਗੇ, ਕੱਲ੍ਹ ਨੂੰ ਇਹਨਾਂ ਦਾ ਕੌਣ ਹੈ? ਉਦੋਂ ਅਸੀਂ ਹੌਂਸਲਾ ਦੇ ਰਹੇ ਸੀ, ਪਰ ਉਹਨਾਂ ਦੇ ਫਾਦਰ ਸਾਹਿਬ ਵੀ ਇੱਕ ਗੱਲ ਕਹਿ ਰਹੇ ਸੀ, ਕਹਿੰਦੇ ਯਾਰ ਜ਼ਿੰਦਗੀ ਤਾਂ ਜਿਉਣੀ ਪਊਗੀ ਪਹਿਲਾਂ। ਮੈਂ ਤਾਂ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਕਹਿ ਤਾ ਅਸੀਂ ਜ਼ਿੰਦਗੀ ਜਿਉਵਾਂਗੇ, ਇਹਨੂੰ ਵੀ ਜਿਉਂਦਾ ਰੱਖਾਂਗੇ, ਆਉਣ ਵਾਲੇ 5 ਸਾਲ ਮੈਂ ਇਹਨੂੰ ਜਿਉਂਦਾ ਰੱਖੂੰਗਾ ਇਹਦੇ ਗੀਤਾਂ ਦੇ ਨਾਲ। ਅਤੇ ਉਹ ਸੱਚ ਹੈ, ਅਜੇ ਤਾਂ ਇੱਕ ਗੀਤ ਆਇਆ ਇਸ ਵਾਰੀ, ਅਤੇ ਤੁਸੀਂ ਦੇਖੋ ਪੂਰੀ ਦੁਨੀਆ ਦੇ ਵਿੱਚ ਉਸ ਗੀਤ ਨੇ ਤਹਿਲਕਾ ਮਚਾ ਦਿੱਤਾ, ਸਾਡਾ ਯੂਥ ਜਿਉਂਦਾ ਕਰ ਦਿੱਤਾ। ਗੂਗਲ ਦੇ ਉੱਤੇ ਸਿਰਫ ਅਤੇ ਸਿਰਫ ਉਹ ਗਾਣੇ ਦੇ ਵਿਚਲੇ ਬੋਲ ਸਰਚ ਹੋ ਰਹੇ ਨੇ ਵੀ ਆਹ ਬੰਦੇ ਕੌਣ ਸੀ। ਇਹ ਬੜੀ ਵੱਡੀ ਗੱਲ ਹੈ, ਪੰਜਾਬ ਵੱਲ ਯੂਥ ਨੂੰ ਮੋੜਤਾ, ਅਮਰ ਹੋ ਗਿਆ, ਮਰਿਆ ਨਹੀਂ, ਜਿਉਂਦਾ ਹੋ ਗਿਆ ਦੁਬਾਰਾ ਜੀ। ਅਤੇ ਭਾਅ ਜੀ ਇੱਕ ਤੁਹਾਡੀ ਮੈਨੂੰ ਯਾਦ ਹੈ ਕਿ ਵੀਡੀਓ ਵੀ ਦੇਖੀ ਸਾਰਿਆਂ ਨੇ, ਬਹੁਤ ਜ਼ਿਆਦਾ ਦੇਖੀ, ਕਿ ਜਦੋਂ ਸਿੱਧੂ ਮੂਸੇਵਾਲਾ ਇਲੈਕਸ਼ਨਸ ਦੇ ਵਿੱਚ ਖੜ੍ਹੇ ਹੋਏ ਹੈ ਨਾ, ਉਸ ਤੋਂ ਬਾਅਦ ਬਤੌਰ MLA ਜਦੋਂ ਉਹਨਾਂ ਨੂੰ ਟਿਕਟ ਮਿਲੀ ਤਾਂ ਇੱਕ ਚੰਡੀਗੜ੍ਹ ਯੂਨੀਵਰਸਿਟੀ ਦੇ ਵਿੱਚ ਅਵਾਰਡ ਫੰਕਸ਼ਨ ਕਰਵਾਇਆ ਗਿਆ ਸੀਗਾ, ਜਿਹੜੇ ਸਾਬਕਾ ਮੁੱਖ ਮੰਤਰੀ ਪੰਜਾਬ ਦੇ ਚਰਨਜੀਤ ਸਿੰਘ ਚੰਨੀ ਜੀ ਉੱਥੇ ਪਹੁੰਚੇ ਐਜ਼ ਆ ਚੀਫ ਗੈਸਟ ਹੈ ਨਾ। ਸੋ ਉੱਥੇ ਪੰਜਾਬੀ ਫਿਲਮ ਇੰਡਸਟਰੀ ਦੇ ਤਕਰੀਬਨ ਸਾਰੇ ਹੀ ਜਿਹੜੀਆਂ ਹਸਤੀਆਂ ਉੱਥੇ ਸੀਗੇ ਹੈ ਨਾ, ਅਤੇ ਤੁਸੀਂ ਵੀ ਉੱਥੇ ਸੀਗੇ, ਸਿੱਧੂ ਮੂਸੇਵਾਲਾ ਵੀ, ਅਤੇ ਸਟੇਜ ਦੇ ਉੱਪਰ ਤੁਹਾਨੂੰ ਇਕੱਠੇ ਵੀ ਦੇਖਿਆ ਗਿਆ ਹੈ ਨਾ। ਅਤੇ ਉਹਨਾਂ ਟਾਈਮਾਂ ਦੇ ਵਿੱਚ ਸਿੱਧੂ ਮੂਸੇਵਾਲੇ ਦੇ ਨਾਲ ਇਹਨਾਂ ਗੱਲਾਂ ਨੂੰ ਲੈ ਕੇ ਕਦੇ, ਕਿਉਂਕਿ ਚਲੋ ਉਹ ਮਾਹੌਲ ਕੋਈ ਕੁਛ ਹੋਰ ਸੀਗਾ, ਫੰਕਸ਼ਨ ਦਾ ਇੱਕ ਮਾਹੌਲ ਸੀਗਾ, ਜਾਂ ਕਦੇ ਪਹਿਲਾਂ ਜਾਂ ਬਾਅਦ ਦੇ ਵਿੱਚ ਕਦੇ ਜ਼ਿਕਰ ਹੋਇਆ ਸੀਗਾ ਕਿ ਮੈਨੂੰ ਕਦੇ ਥਰੈਟਸ ਆਉਂਦੇ ਆ ਜਾਂ ਕੋਈ ਐਸੀਆਂ ਗੱਲਾਂ ਨੂੰ ਲੈ ਕੇ, ਜਾਂ ਉਸ ਦਿਨ ਕੋਈ ਗੱਲਬਾਤ ਐਸੀ ਹੋਈ? ਨਹੀਂ, ਮੇਰੀ ਉਹ ਸਿੱਧੂ ਨਾਲ ਆਖਰੀ ਮੁਲਾਕਾਤ ਸੀਗੀ ਉਸ ਦਿਨ ਜਦੋਂ ਮੈਂ ਮਿਲਿਆ ਉਹਨਾਂ ਨੂੰ, ਅਤੇ ਮੈਂ ਸਟੇਜ ਤੋਂ, ਮੈਨੂੰ ਵੀ ਸਰਕਾਰ ਨੇ ਅਵਾਰਡ ਦਿੱਤਾ ਸੀ, ਲਾਈਨ ਪ੍ਰੋਡਿਊਸਰ ਦਾ ਇੱਕ ਅਵਾਰਡ ਦਿੱਤਾ। ਜਦੋਂ ਮੈਂ ਲੈ ਕੇ ਵਾਪਸ ਆ ਰਿਹਾ ਤਾਂ ਮੈਂ ਲੰਘ ਚੱਲਿਆ ਸੀ, ਸਿੱਧੂ ਫਰੰਟ ਉਹ ਸੋਫੇ 'ਤੇ ਬੈਠਾ ਸੀ, ਮੈਂ ਗੁੱਗੂ ਬਾਈ ਜੀ ਹੁਣ ਦੇ ਨਾਲ ਦੂਸਰੇ ਪਾਸੇ ਬੈਠਾ ਸੀ, ਅਤੇ ਉਹਨੇ ਮੇਰੀ ਬਾਂਹ ਫੜ ਕੇ ਮੈਨੂੰ ਖਿੱਚਿਆ ਆਪਣੇ ਕੋਲ, ਮੇਰੇ ਪੈਰੀ ਹੱਥ ਲਾਇਆ ਅਤੇ ਜੱਫੀ ਪਾਈ, ਅਤੇ ਮੈਂ ਕਿਹਾ ਯਾਰ ਤੇਰੇ ਨਾਲ ਤਾਂ ਮੈਂ ਨਾਰਾਜ਼ ਹਾਂ। ਕਹਿੰਦੇ ਬਾਈ ਜੀ ਗੱਲ ਕੀ ਹੋ ਗਈ? ਮੈਂ ਕਿਹਾ ਯਾਰ ਤੂੰ ਦੂਜੇ ਦਿਨ ਨੰਬਰ ਬਦਲ ਲੈਂਦਾ ਅਤੇ ਤੇਰੇ ਨਾਲ ਕੋਈ ਗੱਲ ਨਹੀਂ ਕਰਾਉਂਦਾ। ਬੰਟੀ ਬੈਸ ਕੋਲ ਬੈਠਾ ਸੀ, ਮੈਂ ਕਿਹਾ ਗੱਲ ਨਹੀਂ ਕਰਾਉਂਦੇ, ਤਾਂ ਉਹਨਾਂ ਨੇ ਮੈਨੂੰ ਯਾਦ ਆ ਮੇਰੇ ਹੱਥੋਂ ਫੋਨ ਲਿਆ, ਫੋਨ ਲੈ ਕੇ ਆਪਣਾ ਨੰਬਰ ਸੇਵ ਕਰਕੇ ਨਾਮ ਨਾਲ ਭਰ ਕੇ ਮੈਨੂੰ ਕਹਿੰਦੇ ਆ ਨੰਬਰ ਕਦੇ ਨਹੀਂ ਬਦਲਣਾ, ਜਦੋਂ ਮਰਜ਼ੀ ਕਾਲ ਕਰੇ, ਤੁਹਾਡੇ ਵਾਸਤੇ ਮਨਾ ਨਹੀਂ ਹੈਗਾ, ਜਦੋਂ ਤੁਹਾਡਾ ਦਿਲ ਕਰੇ। ਅਤੇ ਮੇਰਾ ਮਨ ਗਦਗਦ ਹੋ ਗਿਆ, ਫਿਰ ਜੱਫੀ ਪਾ ਕੇ ਮੈਨੂੰ ਮਿਲਿਆ ਗਲੇ ਲਾ ਕੇ, ਅਤੇ ਮੈਨੂੰ ਇਹ ਨਹੀਂ ਪਤਾ ਸੀ ਵੀ ਆਖਰੀ ਜੱਫੀ ਹੋਊਗੀ, ਇਸ ਤੋਂ ਬਾਅਦ ਕਦੇ ਮੁਲਾਕਾਤ ਨਹੀਂ ਹੋਊਗੀ। ਫੋਨ 'ਤੇ ਗੱਲ ਹੋਈ ਇੱਕ ਦੋ ਵਾਰੀ, ਪਰ ਇਹ ਘੱਟ ਆ। ਫਿਰ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਸੀ ਉਹਦੇ 'ਚ, ਕੋਈ ਡਰ ਨਹੀਂ ਸੀ ਉਹਦੇ ਅੰਦਰ, ਕੋਈ ਮੌਤ ਵਾਲਾ ਖੌਫ ਨਹੀਂ ਸੀ ਉਸ ਦੇ ਅੰਦਰ, ਬੜਾ ਵਧੀਆ ਇੱਕ ਚਿਹਰੇ 'ਤੇ ਉਹਦੇ ਈਜ਼ੀ ਚੱਲ ਰਿਹਾ ਸੀ, ਸਿਆਸਤ ਤਾਂ ਆਉਂਦਾ ਉਹਨੂੰ ਕੋਈ ਗਮ ਨਹੀਂ ਸੀ, ਖੁਸ਼ੀ ਸੀ, ਉਹਨੂੰ ਇਹ ਲੱਗ ਰਿਹਾ ਸੀ ਮੈਂ ਆਪਣੇ ਇਲਾਕੇ ਦੀ ਸੇਵਾ ਕਰੂੰਗਾ। ਪਰ ਉਹ ਸਾਰਾ ਕੁਛ ਹੀ ਕਹਿੰਦੇ ਸੁਪਨਾ ਰਹਿ ਗਿਆ, ਦਿਲਾਂ 'ਚ ਰਹਿ ਗਈਆਂ ਗੱਲਾਂ, ਕਿਉਂਕਿ ਮੈਂ ਕਹੂੰਗਾ ਉਹਦੇ ਇਲਾਕੇ ਦੇ ਲੋਕਾਂ ਨੇ ਵੀ ਉਹਦਾ ਸਾਥ ਨਹੀਂ ਦਿੱਤਾ। ਜੇ ਮੈਨੂੰ ਐਜ਼ MLA ਜਿਤਾ ਦਿੰਦੇ ਤਾਂ ਹੋ ਸਕਦਾ ਅੱਜ ਸਾਡੇ ਵਿੱਚੋਂ ਹੁੰਦਾ, ਕੋਈ ਐਸੀ ਘਟਨਾ ਨਾ ਵਾਪਰਦੀ ਜੀ। ਅਤੇ ਕਿੱਦਾਂ ਲੱਗਦਾ ਹੈ ਨਾ ਕਿ ਉਹ ਇਨਸਾਨ ਖੁਦ ਨੰਬਰ ਫੋਨ ਦੇ ਵਿੱਚ ਆਪਣੇ ਹੱਥੀਂ ਸੇਵ ਕਰਕੇ ਗਿਆ ਹੋਵੇ ਅਤੇ ਨੰਬਰ 'ਤੇ ਕਾਲ ਕਰਨ ਦਾ ਦੁਬਾਰਾ? ਅਤੇ ਹੁਣ ਸੋਚਦਾ ਮੈਂ ਅਸੀਂ ਉੱਥੇ ਕੋਈ ਲੋਕੇਸ਼ਨ ਰੈਕੀ ਕਰ ਰਹੇ ਸੀ ਉਹਦੇ ਏਰੀਏ 'ਚ, ਅਤੇ ਅਸੀਂ ਲੇਟ ਹੋ ਗਏ ਰਾਤ ਨੂੰ, ਮੈਂ ਸੋਚਿਆ ਵੀ ਮਿਲ ਕੇ ਆਊਂਗਾ, ਫਿਰ ਫੋਨ 'ਤੇ ਗੱਲ ਹੋਈ, ਮੈਂ ਕਿਹਾ ਲੇਟ ਹੋ ਗਏ ਫਿਰ ਆਵਾਂਗੇ ਕਿਸੇ ਦਿਨ। ਅਤੇ ਉਹ ਕਹਿੰਦਾ ਬਾਈ ਜੀ ਆ ਜਾਓ ਆਪਾਂ ਲੰਗਰ ਪਾਣੀ ਛਕਦੇ ਹਾਂ, ਬੜਾ ਦੇਸੀ ਅੰਦਾਜ਼ ਸੀ ਉਹਦਾ। ਅਤੇ ਮੈਂ ਕਿਹਾ ਚੱਲ ਫਿਰ ਆਉਣਾ ਕਿਸ ਦਿਨ ਤੇਰੇ ਕੋਲ, ਮੈਨੂੰ ਜੇ ਉੱਦਣ ਐਂ ਹੁੰਦਾ ਵੀ ਦੁਨੀਆ ਛੱਡ ਕੇ ਜਾਣਾ, ਮੈਂ ਮਿਲ ਕੇ ਆਉਂਦਾ ਯਾਰ,
ਵੀ ਬੜਾ ਜਾਣ ਦਾ ਉਹਦਾ ਜਿਹੜਾ ਦਿਲ ਦੇ ਵਿੱਚ ਇੱਕ ਦਰਦ ਹੈ, ਬਹੁਤ ਜ਼ਿਆਦਾ ਦਰਦ ਜੀ, ਬਹੁਤ ਜ਼ਿਆਦਾ। ਮਤਲਬ ਕਿ ਈਵਨ ਕਿ ਭਾਅ ਜੀ ਤੁਸੀਂ, ਮੈਂ ਤੁਹਾਡੇ ਵੀ ਇਮੋਸ਼ਨਸ ਦੇਖਦਾ ਕਿ ਤੁਹਾਡੇ ਦਿਲ ਦੇ ਵਿੱਚ ਵੀ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਹੈਗੀਆਂ, ਹੈ ਨਾ, ਕਿ ਉਸ, ਕਿਉਂਕਿ ਹੁੰਦਾ ਭਾਅ ਜੀ ਸਿੱਧੂ ਮੂਸੇਵਾਲੇ ਇੱਕ ਐਸਾ ਨਾਂ ਸੀ ਕਿ ਜਿਹੜਾ ਇਨਸਾਨ ਉਹਨਾਂ ਨੂੰ ਨਹੀਂ ਵੀ ਮਿਲਿਆ ਸੀਗਾ ਉਹ ਵੀ ਉਹਨਾਂ ਨਾਲ ਅਟੈਚਡ ਸੀਗਾ, ਜਿਹਦੀ ਬਦੌਲਤ ਅੱਜ ਸੋਸ਼ਲ ਮੀਡੀਆ ਉੱਪਰ, ਨਹੀਂ ਤਾਂ ਕੋਈ ਵੀ ਸੈਲੀਬ੍ਰਿਟੀ, ਮੈਂ ਜਦੋਂ ਤੋਂ ਮੈਂ ਵੀ ਹੈ ਨਾ ਹੋ ਸਾਂਭੀ ਹੈ, ਉਸ ਤੋਂ ਬਾਅਦ ਬਹੁਤ ਸਾਰੇ ਪੰਜਾਬੀ ਇੰਡਸਟਰੀ ਦੇ ਸਿਤਾਰੇ ਜਿਹੜੇ ਹੈਗੇ ਆ ਇਸ ਦੁਨੀਆ ਤੋਂ ਚਲੇ ਗਏ, ਹੈ ਨਾ। ਅਤੇ ਚਲੋ, ਜੰਮਣਾ ਮਰਨਾ ਇੱਕ ਪ੍ਰੋਸੈਸ ਦੁਨੀਆ ਦੇ ਵਿੱਚ ਬਣਿਆ ਹੋਇਆ ਪਰਮਾਤਮਾ ਵੱਲੋਂ, ਹੈ ਨਾ। ਪਰ ਇਸ ਤਰੀਕੇ ਦੇ ਨਾਲ ਕਿਸੇ ਆਰਟਿਸਟ ਦੇ ਲਈ ਲੋਕਾਂ ਦੇ ਦਿਲਾਂ ਦੇ ਵਿੱਚ ਦਰਦ ਔਰ ਇਸ ਤਰੀਕੇ ਦੇ ਨਾਲ ਉਹਨੂੰ ਰੋਣਾ, ਉਹ ਪਹਿਲੀ ਵਾਰ ਦੇਖਿਆ। ਹਾਂ, ਬੜਾ ਮਤਲਬ ਐਡਾ ਹਜੂਮ, ਮੈਂ ਤੁਹਾਡੇ ਫਾਦਰ ਸਾਹਿਬ ਜਸਵਿੰਦਰ ਜੱਸੀ ਜੀ, ਅਸੀਂ ਬਹੁਤ ਲੰਮਾ ਕੰਮ ਕੀਤਾ, ਮੇਰੇ ਖਿਆਲ ਕੋਈ ਇੰਡਸਟਰੀ ਦਾ ਕਲਾਕਾਰ ਨਹੀਂ ਹੋਊਗਾ, ਸਿੰਗਰਾਂ ਤੋਂ ਲੈ ਕੇ ਹੋਰ ਕਲਾਕਾਰ ਤੱਕ ਜਿਹੜਾ ਸਾਡੇ ਨਾਲ ਕੰਮ ਕਰਕੇ ਨਾ ਗਿਆ ਹੋਵੇ। 36 ਸਾਲ ਦਾ ਲੰਮਾ ਤਜਰਬਾ ਹੋ ਗਿਆ। ਮਤਲਬ ਇਹ ਮੈਂ ਪਹਿਲੀ ਵਾਰੀ ਦੇਖਿਆ ਕਿਸੇ ਕਲਾਕਾਰ ਦੇ ਜਾਂ ਕਿਸੇ ਪੋਲੀਟੀਸ਼ੀਅਨ ਜਾਂ ਵੱਡੀ ਸ਼ਖਸੀਅਤ ਦੇ ਵਰਲਡ ਲੈਵਲ ਤੱਕ ਇੰਨਾ ਘੱਟ ਨਹੀਂ ਦੇਖਿਆ ਜਿੰਨਾ ਸਿੱਧੂ ਮੂਸੇ ਵਾਲੇ ਪ੍ਰਤੀ ਲੋਕਾਂ ਦਾ ਪਿਆਰ ਸੀਗਾ, ਮੈਂ ਇਹਨਾਂ ਅੱਖਾਂ ਨਾਲ ਦੇਖਿਆ। ਅਤੇ ਇਹ ਸਰੀਰ ਨੇ ਬਰਦਾਸ਼ਤ ਕੀਤਾ ਜਿਹੜੇ ਉੱਥੇ ਲੋਕਾਂ ਦਾ, ਉਹ ਇਹ ਸੀ ਵੀ ਅਸੀਂ ਸੰਸਕਾਰ ਵਾਲੀ ਜਗ੍ਹਾ 'ਤੇ ਪਹੁੰਚ ਜਾਈਏ, ਔਰ ਹੰਝੂ ਸੀ ਅੱਖਾਂ ਦੇ ਵਿੱਚ ਔਰ ਚੀਕਾਂ ਸੀ ਲੋਕਾਂ ਦੇ ਅੰਦਰ ਵੀ ਯਾਰ ਕਿਉਂ ਮਾਰਤਾ। ਮਤਲਬ ਲੋਕ ਇਹ ਕਹਿ ਰਹੇ, ਅੱਗ ਲਾਉਣ ਲੱਗੇ ਸੀ ਜਦੋਂ ਬੋਡੀ ਨੂੰ, ਤਾਂ ਲੋਕ ਇਹ ਕਹਿ ਰਹੇ ਸੀ ਨਾ ਲਾਓ। ਗੱਲਾਂ ਬਹੁਤ ਸਾਰੀਆਂ ਹੈਗੀਆਂ ਦਿਲ ਦੇ ਵਿੱਚ, ਅਤੇ ਸਵਾਲ ਵੀ ਮੇਰੇ ਕੋਲ ਬਹੁਤ ਸਾਰੇ ਨੇ ਜਿਹੜੇ ਪੁੱਛਣ ਵਾਲੇ ਨੇ, ਅਤੇ ਇੱਕ ਟਾਈਮ ਹੁੰਦਾ ਜਿਹੜਾ ਉਹ ਲਿਮਿਟ ਜਿਹੜੀ ਹੈਗੀ ਮੁੱਕਦੀ ਜਾਂਦੀ ਹੈ। ਸੋ ਮੈਂ ਅਖੀਰ ਦੇ ਵਿੱਚ 2 ਸਵਾਲ ਪੁੱਛੂੰਗਾ। ਅਤੇ ਇੱਕ ਤਾਂ SYL ਗਾਣਾ ਜਿਹੜਾ ਰਿਲੀਜ਼ ਹੋਇਆ, ਬਹੁਤ ਜ਼ਿਆਦਾ ਚਰਚਾ ਦੇ ਵਿੱਚ ਹੈ ਗਾਣਾ, ਹਾਲਾਂਕਿ ਬਹੁਤ ਸਾਰੀ ਔਡੀਅੰਸ ਪਸੰਦ ਵੀ ਕਰ ਰਹੀ ਹੈ। ਸੋ ਉਹਦੇ ਵਿੱਚ ਇੱਕ ਜ਼ਿਕਰ ਆਰਟਿਸਟ ਦਾ ਵੀ ਹੋਇਆ, ਹੈ ਨਾ। ਸੋ ਐਜ਼ ਐਨ ਆਰਟਿਸਟ ਤੁਸੀਂ ਵੀ ਉਹਨਾਂ ਨਾਲ ਵੀ ਵਿਚਰ ਰਹੇ ਹੋ, ਉਹਨਾਂ ਨਾਲ ਵੀ ਵਿਚਰ ਰਹੇ ਹੋ, ਹੈ ਨਾ। ਆਪਾਂ ਇਹਦੇ ਵਿੱਚ ਕੋਈ ਨੈਗੇਟਿਵਿਟੀ ਫੈਲਾਉਣ ਵਾਲੀ ਗੱਲ ਨਹੀਂ ਕਰਦੇ ਹੈਗੇ, ਆਪਾਂ ਗਾਣੇ ਦੇ ਸਿਰਫ ਇੱਕ ਗਾਣੇ ਨੂੰ ਲੈ ਕੇ ਚੱਲਦੇ ਹਾਂ, ਕਿਉਂਕਿ ਸੋਸ਼ਲ ਮੀਡੀਆ ਉੱਪਰ ਦੋਵਾਂ ਦੇ ਫੈਨਸ ਦੇ ਵਿੱਚ ਬਹੁਤ ਝੜੱਪ ਚੱਲ ਰਹੀ ਹੈਗੀ ਹੈ। ਮੈਂ ਹਾਲਾਂਕਿ ਅੱਜ ਇੱਕ ਵੀਡੀਓ ਪਾਈ, ਉਹਦੇ ਵਿੱਚ ਕਿਹਾ ਵੀ ਕਿ ਇਸ ਤਰੀਕੇ ਨਾਲ ਨੈਗੇਟਿਵਿਟੀ ਫੈਲਾਉਣ ਦਾ ਜਾਂ ਕੋਈ ਫਾਇਦਾ ਨਹੀਂ ਹੈਗਾ, ਹੈ ਨਾ, ਪੋਜ਼ਿਟਿਵਿਟੀ ਫੈਲਾਓ, ਉਹਦੇ ਵਿੱਚ ਹੀ ਫਾਇਦਾ ਹੈਗਾ। ਸੋ ਜੋ ਹੋ ਗਿਆ ਉਹ ਹੋ ਗਿਆ, ਹੈ ਨਾ। ਉਹ ਗਾਣਾ ਜਦੋਂ ਬਣਾਇਆ ਸੀਗਾ ਸ਼ਾਇਦ ਉਹਨਾਂ ਦੀ ਕੀ ਸੋਚ ਸੀਗੀ, ਅੱਜ ਜਿਹੜੇ ਹਾਲਾਤਾਂ 'ਚ ਰਿਲੀਜ਼ ਕੀਤਾ ਉਦੋਂ ਹਾਲਾਤ ਬਿਲਕੁਲ ਚੇਂਜ ਹੋ ਗਏ। ਨਹੀਂ, ਉਹਦੇ ਲਈ ਮੈਂ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਹੱਥ ਜੋੜ ਕੇ ਬੇਨਤੀ ਕਰੂੰਗਾ ਵੀ ਆਪਾਂ ਪਹਿਲਾਂ ਤਾਂ ਸਿਰਫ ਅਤੇ ਸਿਰਫ ਪੰਜਾਬੀ ਹਾਂ, ਪੰਜਾਬ ਦੀ ਗੱਲ ਕਰਨੀ ਹੈ। ਜਿੰਨੇ ਵੀ ਕਲਾਕਾਰ ਆ ਉਹ ਸਾਰੇ ਆਪਣਾ ਆਪਣਾ ਰੋਲ ਨਿਭਾ ਰਹੇ ਨੇ। ਸਿੱਧੂ ਮੂਸੇਵਾਲੇ ਨੇ ਜਿਹੜੀ ਉਹ ਗੱਲਾਂ ਤੁਸੀਂ ਲੋਕਾਂ ਨੇ ਜਿਹਦਾ ਇਸ਼ੂ ਬਣਾ ਰਹੇ, ਉਹ ਗਲਤ ਸੋਚ ਨਾਲ ਨਹੀਂ ਲਿਖੀਆਂ ਜਾਂ ਉਹਨੂੰ ਟਾਰਗੇਟ ਕਰਕੇ ਨਹੀਂ ਲਿਖੀਆਂ, ਸਿਰਫ ਉਹਦੇ ਵਿਚਾਰ ਦੇ ਉੱਤੇ ਉਹਨੇ ਆਪਣਾ ਵਿਚਾਰ ਦਿੱਤਾ। ਜਿਹੜੀ ਕੋਈ ਗਲਤੀ ਕਿਸੇ ਕਲਾਕਾਰ ਤੋਂ ਹੋਈ, ਉਸ ਕਲਾਕਾਰ ਨੂੰ ਉਸ ਦਾ ਜਵਾਬ ਹੈ। ਉਸ ਤੋਂ ਅੱਗੇ ਉਹਨੇ ਕਿਸੇ ਉਹਦੀ ਪਰਸਨਲ ਲਾਈਫ 'ਤੇ ਜਾਂ ਉਹਦੇ ਉੱਤੇ ਕੋਈ ਕਮੈਂਟ ਨਹੀਂ ਕੀਤਾ। ਜਿਹੜੇ ਉਹਦੇ ਫੈਨ ਆ ਜਾਂ ਉਹਦੇ ਫੈਨ ਆ, ਉਹਨਾਂ ਨੂੰ ਬੇਨਤੀ ਕਰੂੰਗਾ ਵੀ ਆਪਾਂ ਇਸ ਚੀਜ਼ ਨੂੰ ਮੁੱਦਾ ਨਾ ਬਣਾਈਏ। ਉਹ ਸੋਚ ਕੁਛ ਹੋਰ ਸੀ ਲਿਖਣ ਦੀ, ਉਹ ਉਹਨੂੰ ਟਾਰਗੇਟ ਨਹੀਂ ਕਰਕੇ ਲਿਖਿਆ, ਉਹ ਸਿਰਫ ਪੰਜਾਬ ਪ੍ਰਤੀ ਉਹਦੀ ਸਿੰਸੀਅਰਟੀ ਹੈ, SYL ਨਹਿਰ ਪ੍ਰਤੀ ਉਹਦੀ ਸਿੰਸੀਅਰਟੀ ਹੈ। ਇਸੇ ਤਰ੍ਹਾਂ ਆਪਾਂ ਵੀ ਪੰਜਾਬ ਪ੍ਰਤੀ, ਪਿੱਛੇ ਜੇ ਦਲਜੀਤ ਨੇ ਵੀ ਬੇਨਤੀ ਕੀਤੀ ਆ ਸਟੇਜ 'ਤੇ ਵੀ ਆਪਾਂ ਪਹਿਲਾਂ ਸਾਰੇ ਪੰਜਾਬੀ ਇੱਕ ਹੋਈਏ ਤਾਂ ਪੰਜਾਬ ਬਚੂਗਾ, ਨਹੀਂ ਤਾਂ ਹੱਥੋਂ ਗਿਆ ਪੰਜਾਬ। ਜੇ ਆਪਾਂ ਪੰਜਾਬ ਬਚਾਉਣਾ, ਇੱਕ ਮੁੱਠ ਹੋਣਾ ਪਊਗਾ ਸਾਰਿਆਂ ਨੂੰ, ਆਪਾਂ ਨੂੰ ਵਿਚਾਰਧਾਰਾ ਇੱਕ ਕਰਨੀ ਪਊਗੀ। ਸੋਸ਼ਲ ਨੈੱਟਵਰਕ 'ਤੇ ਗਾਲੀ ਗਲੋਚ ਇੱਕ ਦੂਜੇ ਨੂੰ ਗਲਤ ਨਾ ਲਿਖੋ, ਇਹਨਾਂ ਗੱਲਾਂ ਦਾ ਕੋਈ ਫਾਇਦਾ ਨਹੀਂ। ਸਭ ਨੂੰ ਬੇਨਤੀ ਕਰਦਾ ਵੀ ਇਹ ਗੱਲਾਂ ਨੂੰ ਛੱਡ ਕੇ ਇੱਕ ਹੋ ਜਾਓ ਜੀ। ਅਤੇ ਸਭ ਤੋਂ ਵਧੀਆ ਗੱਲ ਕਿ ਆਪਾਂ ਪੰਜਾਬ ਦੇ ਲਈ ਅਤੇ ਪੰਜਾਬ ਦੇ ਹੱਕਾਂ ਦੇ ਲਈ ਅਤੇ ਇਹਨਾਂ ਚੀਜ਼ਾਂ ਵਾਸਤੇ ਲੜੀਏ, ਇਹਨਾਂ ਵਾਸਤੇ ਗੱਲ ਕਰੀਏ ਤਾਂ ਕਿ ਸਰਕਾਰਾਂ ਤੱਕ ਸਾਡੀ ਗੱਲ ਪਹੁੰਚੇ, ਕਿਉਂਕਿ ਇਹ ਗੀਤ ਔਰ ਗਾਇਕ ਇਹ ਕੋਈ ਪੰਜਾਬ ਦਾ ਮੁੱਦਾ ਨਹੀਂ ਹੈਗਾ ਮੇਰਾ ਖਿਆਲ, ਹੈ ਨਾ। ਇਹ ਗੱਲਾਂ ਨੇ ਚੱਲਦੀਆਂ ਰਹਿੰਦੀਆਂ ਨੇ ਅਤੇ ਅਖੀਰ ਦੇ ਵਿੱਚ ਭੋਗ ਦੇ ਟਾਈਮ ਇੱਕ ਵਾਰ ਫਿਰ ਤੁਹਾਡੀ ਮੁਲਾਕਾਤ ਹੋਈ ਉਹਨਾਂ ਦੇ ਮਦਰ ਅਤੇ ਫਾਦਰ ਦੇ ਨਾਲ, ਅਤੇ ਘਰ ਵੀ ਗਏ ਸੀ ਜਾਂ ਮਤਲਬ ਕਿ ਸਿੱਧਾ ਮਾਨਸਾ ਦੇ ਵਿੱਚ ਜਿੱਥੇ ਅੰਤਿਮ ਅਰਦਾਸ ਅਤੇ ਭੋਗ ਦੀ ਰਸਮ ਰੱਖੀ ਗਈ ਸੀਗੀ, ਉੱਥੇ ਅਨਾਜ ਮੰਡੀ ਦੇ ਵਿੱਚ ਹੀ ਮਿਲੇ ਸੀ। ਨਹੀਂ, ਅਨਾਜ ਮੰਡੀ ਵੀ ਗਏ, ਘਰ ਵੀ ਗਏ ਜੀ, ਬੜੇ ਵਧੀਆ ਤਰੀਕੇ ਨਾਲ ਅਸੀਂ ਸਾਰੀਆਂ ਉਹਨਾਂ ਰਸਮਾਂ ਜਿਹੜੀਆਂ ਸੀ, ਅੰਤਿਮ ਰਸਮਾਂ ਸੀ, ਅੰਤਿਮ ਅਰਦਾਸ ਨੂੰ ਮੈਂ ਜਾ ਕੇ ਕੋਲ ਉਹਨਾਂ ਦੇ ਮਾਂ ਬਾਪ ਨਾਲ ਦੁੱਖ ਸ਼ੇਅਰ ਕਰਨਾ ਚਾਹੁੰਦਾ ਸੀ। ਮੇਰੇ ਦਿਲ 'ਚ ਸੀਗਾ ਵੀ ਇੱਕ ਅੱਛਾ ਬੱਚਾ ਸਾਡੇ ਕੋਲ ਚਲਾ ਗਿਆ, ਜਿੰਨਾ ਟਾਈਮ ਦੇ ਸਕਦਾ ਸੀ ਵੱਧ ਤੋਂ ਵੱਧ ਉੱਥੇ ਦਿੱਤਾ, ਅਤੇ ਅਸੀਂ ਵਾਪਸ ਨਹੀਂ ਮੋੜ ਸਕਦੇ ਸਿੱਧੂ ਨੂੰ, ਪਰ ਉਹਦੀਆਂ ਕੁਛ ਯਾਦਾਂ ਸਮੇਟ ਕੇ ਉੱਥੋਂ ਆਏ। ਇੱਕ ਅੱਛਾ ਇਨਸਾਨ ਦੁਨੀਆ ਤੋਂ ਚਲਿਆ ਗਿਆ, ਉਹਦਾ ਦੁੱਖ ਹੈ,
ਅਤੇ ਉਹਦੇ ਲਈ ਮੈਂ ਫਿਰ ਦੁਬਾਰਾ ਤੁਹਾਡੇ ਮਾਧਿਅਮ ਦੇ ਲੋਕਾਂ ਨੂੰ ਕਰਦਾ ਵੀ ਜਸਟਿਸ ਵਾਸਤੇ ਆਪਾਂ ਜ਼ਰੂਰ ਇਕੱਠੇ ਹੋਈਏ, ਕਿਉਂਕਿ ਤੈਅ ਤੱਕ ਜਾਣਾ ਜ਼ਰੂਰੀ ਹੈ। ਕੱਲ੍ਹ ਨੂੰ ਕੋਈ ਹੋਰ ਕਲਾਕਾਰ ਨਾ ਮਾਰਿਆ ਜਾਵੇ, ਆਪਾਂ ਇਹਦੇ ਉੱਤੇ ਸੰਸੀਅਰ ਹੋਈਏ, ਉਹਦੀ ਜਸਟਿਸ ਲਈ ਇੱਕ ਹੋਈਏ ਅਤੇ ਇੱਕ ਆਵਾਜ਼ ਬੁਲੰਦ ਕਰੀਏ ਜੀ। ਸੋ ਥੈਂਕ ਯੂ ਸੋ ਮੱਚ ਭਾਅ ਜੀ, ਤੁਸੀਂ ਅੱਜ ਗੱਲਾਂ ਬਾਤਾਂ ਕੀਤੀਆਂ ਅਤੇ ਆਪਣਾ ਟਾਈਮ ਕੱਢਿਆ। ਗੱਲਾਂ ਬਾਤਾਂ ਤੁਹਾਡੇ ਬਾਰੇ ਬਹੁਤ ਸਾਰੀਆਂ ਰਹਿ ਗਈਆਂ, ਕਿਉਂਕਿ ਤੁਹਾਡੀ ਇੰਡਸਟਰੀ ਨੂੰ ਬਹੁਤ ਵੱਡੀ ਦੇਣ ਹੈ। ਅੱਜ ਗੱਲਾਂ 'ਚੋਂ ਗੱਲ ਦੇ ਵਿੱਚ ਇੱਕ ਮਕਸਦ ਸੀਗਾ ਕਿ ਆਪਾਂ ਹੋਰ ਗੱਲਾਂ ਨਾ ਕਰੀਏ ਆਪਣੀ ਪਰਸਨਲ ਲਾਈਫ ਬਾਰੇ, ਆ ਕਿਉਂਕਿ ਫਿਲਮਾਂ ਬਾਰੇ ਜਾਂ ਤੁਹਾਡੇ ਕਰੀਅਰ ਬਾਰੇ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਦਿਲ ਦੇ ਵਿੱਚ ਹੈਗੀਆਂ ਨਾ, ਆਪਾਂ ਉਹ ਕਰਾਂਗੇ ਅਗਲੀ ਮੁਲਾਕਾਤ ਦੇ ਵਿੱਚ, ਉਹ ਸਪੈਸ਼ਲੀ ਤੁਹਾਡੇ ਬਾਰੇ ਔਰ ਤੁਹਾਡੀ ਜਰਨੀ ਬਾਰੇ ਕਰਾਂਗੇ। ਮਿਹਰਬਾਨੀ ਸੱਤੀ ਜੀ, ਤੁਹਾਡਾ, ਤੁਹਾਡੀ ਟੀਮ ਦਾ, ਜੱਸੀ ਭਾਅ ਜੀ ਦਾ ਦਿਲੋਂ ਸਤਿਕਾਰ ਸਾਰਿਆਂ ਦਾ। ਇਸੇ ਤਰ੍ਹਾਂ ਤੁਹਾਡਾ ਚੈਨਲ ਵੀ ਚੜ੍ਹਾਈ ਕਰੇ ਅਤੇ ਤੁਸੀਂ ਲੋਕਾਂ ਕੋਲ ਮੁੱਦੇ ਲੈ ਕੇ ਆਉਂਦੇ ਰਹੋ ਅਤੇ ਆਪਾਂ ਸਾਰੇ ਇਸੇ ਤਰ੍ਹਾਂ ਮਿਲਦੇ ਨੇ ਜੀ। ਥੈਂਕ ਯੂ ਸੋ ਮੱਚ। ਸਤਿ ਸ਼੍ਰੀ ਅਕਾਲ। ਸੋ ਕਿਵੇਂ ਦੀ ਲੱਗੀ ਇਹ ਵੀਡੀਓ, ਵੀਡੀਓ ਥੱਲੇ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਚੈਨਲ ਸਤਰੰਗ ਨੂੰ ਜਿਨ੍ਹਾਂ ਨੇ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਕਰ ਲਓ। ਮਿਲਾਂਗੇ ਗੱਲਾਂ 'ਚੋਂ ਗੱਲ ਦੇ ਅਗਲੇ ਐਪੀਸੋਡ ਦੇ ਵਿੱਚ। ਦਿਓ ਆ ਗਿਆ, ਧੰਨਵਾਦ।